ਅਤੇ ਜਦੋਂ ਜਦੋਂ ਵੀ ਅਕਾਲ ਪੁਰਖ 'ਤੇ ਜਾਂ ਅਕਾਲ ਤਖ਼ਤ 'ਤੇ ਹਮਲਾ ਹੋਏ ਜਾਂ ਕੋਈ ਬੇਅਦਬੀ ਹੋਏ, ਰੱਬਾ ਮੈਨੂੰ ਜ਼ਰੂਰ ਪੈਦਾ ਕਰੇ। ਕਹਿੰਦੇ ਜੀ ਮੈਂ ਤਰਲੋਕ ਸਿੰਘ ਹਾਂ। ਮੈਂ ਕਿਹਾ ਜੀ ਆਇਆ ਨਾ ਤਰਲੋਕ ਸਿੰਘ ਜੀ, ਦੱਸੋ। ਫਿਰ ਉਹਨੇ ਕਿਹਾ ਜੀ ਮੈਂ ਸਤਵੰਤ ਸਿੰਘ ਦਾ ਪਿਤਾ। ਇਹ ਸੁਣਦਿਆਂ ਹੀ ਮੇਰੇ ਤੱਕ ਜਿੱਦਾਂ ਕਹਿੰਦੇ ਰੋਂਟੇ ਜਿਹੇ ਖੜ੍ਹੇ ਜਿਹੇ ਹੋ ਗਏ ਇਕਦਮ ਹੀ। ਮਾਤਾ ਵਿਚਾਰੀ ਮਾਤਾ ਮਾਈਆਂ ਅਸੀਂ ਕੀਤਾ ਜੀ, ਸੁਣੋ ਅਦਾਲਤ ਨੇ ਨਹੀਂ ਦਿੱਤੀ ਆਜ਼ਾਦ। ਮੇਰਾ ਖਿਆਲ ਹੈ ਇਹਨਾਂ ਨੇ ਜਾ ਕੇ ਫਿਰ ਪਿੰਡ ਵਿੱਚ ਮੈਨੂੰ ਤਰਲੋਕ ਸਿੰਘ ਜੀ ਨੇ ਦੱਸਿਆ ਸੀ ਕਿ ਜੀ ਵਿਆਹ ਤਾਂ ਉਹਦੀ ਫੋਟੋ ਨਾਲ ਜਾਂ ਕਿਸੇ ਇਸ ਤਰ੍ਹਾਂ ਰੱਖ ਕੇ ਵਿਆਹ ਤਾਂ ਇਹਨਾਂ ਨੇ ਕਰ ਹੀ ਲਿਆ। ਕਹਿੰਦਾ ਜੀ ਕੀ ਬੇਅਦਬੀ ਸੀ ਜੀ, ਉਹ ਅਕਾਲ ਤਖ਼ਤ ਚੜ੍ਹਾਈ ਜੀ ਉਹਨਾਂ ਨੇ ਕੀਤੀ ਸੀ ਅਤੇ ਬਦਲਾ ਤਾਂ ਲੈਣਾ ਹੀ ਸੀ ਨਾ। ਮੈਂ ਵੀ ਹੈ ਤਾਂ ਮੈਂ ਵੀ ਸਿੱਖ ਹਾਂ ਜੀ, ਕੋਈ ਐਸੀ ਗੱਲ ਕਰਤਾ ਨਹੀਂ। ਮਨ ਵਿੱਚ ਮੇਰੇ ਵੀ ਬੜੀ ਬੜੀ ਰੋਸ ਸੀਗੀ ਕਿ ਅਕਾਲ ਤਖ਼ਤ ਤਾਂ ਇਹ ਬੇਅਦਬੀ ਹੋ ਗਈ ਹੈ। ਪਰ ਮੈਂ ਇੰਨਾ ਨਹੀਂ ਤਕੜਾ ਜਿੰਨਾ ਸਤਵੰਤ ਸਿੰਘ ਸੀ, ਮੈਂ ਗੱਲਾਂ ਗੁੱਲਾਂ 'ਚ ਤਕੜਾ ਸੀਗਾ। ਉਹਨੇ ਕਰ ਵੀ ਦਿੱਤਾ ਜੋ ਕਰਨਾ ਸੀਗਾ। ਸੁਣਨੀ ਕਿ ਜੀ ਮੈਨੂੰ ਹੁਣ ਇਹਨੇ ਫਾਂਸੀ ਲਾ ਦੇਣਾ, ਬਹੁਤ ਹੀ ਵੱਡਾ ਦਲੇਰ ਦਿਲ ਵਾਲਾ ਹੋਏਗਾ ਜਿਹੜਾ ਤਰੀ 'ਤੇ ਆਪਣੀ ਜਾਨ ਰੱਖ ਕੇ ਗਿਆ ਹੋਏ। ਤੁਸੀਂ ਜੱਫੀ ਪਾ ਕੇ ਮਿਲੇ? ਮੈਂ ਮੈਂ ਲਾਸਟ ਜੱਫੀ ਪਾ ਕੇ ਅਤੇ ਮੈਂ ਉਹਨੂੰ ਫੜੀ ਰੱਖਿਆ, ਉਹਨੇ ਆਪਣੇ ਘੁੱਟ ਘੁੱਟ ਕੇ ਫੜਿਆ। ਪਰ ਬੜੀ ਸੋਹਣੀ ਤਰ੍ਹਾਂ ਬੜੀ ਪਿਆਰ ਨਾਲ ਮਿਲਿਆ ਅਤੇ ਫਿਰ ਮੈਨੂੰ ਹੁਣ ਵੀ ਫੀਲਿੰਗ ਹੈ ਕਿ ਕਿਸ ਤਰ੍ਹਾਂ ਉਹਨੇ ਟੁੱਟਿਆ ਸੀ। ਪ੍ਰਾਈਮ ਟਾਈਮਸ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੇਰੇ ਨਾਲ ਰਿਟਾਇਰਡ ਜਸਟਿਸ ਸਰਦਾਰ ਆਰ ਐੱਸ ਸੋਢੀ ਮੌਜੂਦ ਹਨ। ਅੱਜ ਦੀ ਜਿਹੜੀ ਗੱਲਬਾਤ ਆ ਉਸ ਦਾ ਵਿਸ਼ਾ ਹੈ ਸ਼ਹੀਦ ਭਾਈ ਸਤਵੰਤ ਸਿੰਘ ਹੁਣਾਂ ਦੇ ਬਾਬਤ। ਆਪਾਂ ਸਰ ਜਾਣਦੇ ਹਾਂ ਕਿ ਇੰਦਰਾ ਗਾਂਧੀ ਦਾ ਕਤਲ 31 ਅਕਤੂਬਰ 1984 ਦੀ ਸਵੇਰ ਨੂੰ ਹੋਇਆ। ਉਸ ਸਮੇਂ ਭਾਈ ਬੇਅੰਤ ਸਿੰਘ ਮੌਕੇ 'ਤੇ ਸ਼ਹੀਦ ਹੋ ਗਏ ਸਨ ਅਤੇ ਜਦਕਿ ਭਾਈ ਸਤਵੰਤ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ। ਇਹ ਕੇਸ ਚੱਲਿਆ। ਇਸ ਕੇਸ ਦੇ ਵਿੱਚ ਭਾਈ ਕੇਰ ਸਿੰਘ ਅਤੇ ਸਰਦਾਰ ਬਲਬੀਰ ਸਿੰਘ ਹੁਣਾਂ ਨੂੰ ਵੀ ਸ਼ਾਮਿਲ ਕੀਤਾ ਗਿਆ। ਭਾਈ ਬਲਬੀਰ ਸਿੰਘ ਬਰੀ ਕਰ ਦਿੱਤੇ ਗਏ, ਜਦਕਿ ਭਾਈ ਕੇਰ ਸਿੰਘ ਅਤੇ ਭਾਈ ਸਤਵੰਤ ਸਿੰਘ ਨੂੰ 6 ਜਨਵਰੀ 1999 ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸਤਵੰਤ ਸਿੰਘ ਦੇ ਕੇਸ ਦੀ ਵਕਾਲਤ ਸਰਦਾਰ ਸੋਢੀ ਹੁਣਾਂ ਨੇ ਕੀਤੀ। ਸਰਦਾਰ ਸੋਢੀ ਹੁਣਾਂ ਨਾਲ ਅੱਜ ਦੀ ਗੱਲਬਾਤ ਭਾਈ ਸਤਵੰਤ ਸਿੰਘ ਦੇ ਨਾਲ ਹੀ ਅਧਾਰਤ ਹੈ। ਜਿਵੇਂ ਪਹਿਲਾਂ ਦੱਸ ਕੇ ਹਟਿਆ, ਤੁਹਾਡਾ ਗੱਲਬਾਤ ਵਿੱਚ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ, ਅਤੇ ਤੁਹਾਡੇ ਕੋਲ ਇਹ ਜਿਹੜਾ ਮੁਕੱਦਮਾ ਵਾ ਭਾਈ ਸਤਵੰਤ ਸਿੰਘ ਦਾ, ਇਹ ਕਿਵੇਂ ਆਉਂਦਾ? ਇਹ ਆਇਆ ਮੇਰੇ ਕੋਲ ਮੁਕੱਦਮਾ ਇਹਨਾਂ ਦੇ ਪਿਤਾ ਤਰਲੋਕ ਸਿੰਘ ਜੀ ਇਹ ਲੈ ਕੇ ਆਏ। ਇੱਕ ਦੁਪਹਿਰ ਦਾ ਟਾਈਮ ਸੀ, ਐਸੇ ਸੁਪਰੀਮ ਕੋਰਟ ਵਿੱਚ ਮੈਂ ਬੈਠਦਾ ਹੁੰਦਾ ਸੀ, ਮੇਰਾ ਚੇਂਬਰ ਸੀ ਉੱਥੇ ਉਹਨਾਂ ਦਿਨਾਂ 'ਚ। ਅਤੇ ਮੇਰੇ ਚੇਂਬਰ ਵਿੱਚ ਆਏ ਅਤੇ ਮੇਰੇ ਜਿਹੜਾ ਕਲਾਕ ਸੀ, ਇਹਨੇ ਕਿਹਾ ਜੀ ਕੋਈ ਮਿਲਣਾ ਚਾਹੁੰਦਾ, ਕੋਈ ਆਏ ਨੇ ਤੁਹਾਨੂੰ ਮਿਲਣ ਵਾਸਤੇ। ਮੈਂ ਕਿ ਭੇਜਦੇ ਅੰਦਰ ਸੁੰਦਰ ਆਏ ਅਤੇ ਆ ਕੇ ਇਹਨਾਂ ਨੇ ਮੈਨੂੰ ਫਤਿਹ ਬੁਲਾਈ ਅਤੇ ਕਹਿੰਦੇ ਜੀ ਤੁਸੀਂ ਸੋਢੀ? ਮੈਂ ਕਿਹਾ ਹਾਂਜੀ ਮੈਂ ਸੋਢੀ ਹਾਂ। ਅਤੇ ਕਹਿੰਦੇ ਅੱਛਾ, ਮੈਂ ਕਿਹਾ ਦੱਸੋ ਕੀ ਗੱਲ ਆ? ਥੋੜ੍ਹੇ ਝਿਜਕਦੇ ਪਏ ਸਨ, ਪਤਾ ਨਹੀਂ ਕਿਉਂ, ਪਰ ਚਲੋ ਝਿਜਕਦੇ ਪਏ ਸਨ। ਅਤੇ ਮੈਂ ਕਿਹਾ ਜੀ ਗੱਲ ਕੀ ਹੈ, ਤੁਸੀਂ ਦੱਸੋ ਪ੍ਰੋਬਲਮ ਕੀ ਹੈ, ਦੇਖਦੇ ਹਾਂ। ਕਹਿੰਦੇ ਜੀ ਮੈਂ ਤਰਲੋਕ ਸਿੰਘ ਹਾਂ। ਮੈਂ ਕਿਹਾ ਜੀ ਆਇਆ ਨਾ ਤਰਲੋਕ ਸਿੰਘ ਜੀ, ਦੱਸੋ। ਫਿਰ ਉਹਨੇ ਕਿਹਾ ਜੀ ਮੈਂ ਸਤਵੰਤ ਸਿੰਘ ਦਾ ਪਿਤਾ। ਇਹ ਸੁਣਦਿਆਂ ਹੀ ਮੇਰੇ ਤੱਕ ਜਿੱਦਾਂ ਕਹਿੰਦੇ ਰੋਂਟੇ ਜਿਹੇ ਖੜ੍ਹੇ ਜਿਹੇ ਹੋ ਗਏ ਇਕਦਮ ਹੀ, ਕਿਉਂਕਿ ਇਸ ਤੋਂ ਪਹਿਲਾਂ ਮੈਂ ਅਰਦਾਸ ਤਾਂ ਨਹੀਂ ਸੀ ਕੀਤੀ, ਪਰ ਮੈਂ ਮਨੋ ਮਨ ਵਿੱਚ ਮੈਂ ਕਿਹਾ ਸੀ ਕਿ ਜੇ ਮੈਨੂੰ ਇਹ ਕੇਸ ਆ ਗਿਆ ਮੈਂ ਕਰਾਂਗਾ ਜ਼ਰੂਰ। ਖਿਆਲ ਮੇਰੇ ਦਿਮਾਗ ਵਿੱਚ ਰਹਿੰਦਾ ਸੀ, ਕਿਉਂਕਿ ਇੰਨਾ ਟਾਈਮ ਗੁਜ਼ਰ ਗਿਆ
ਅਤੇ ਕੋਈ ਇਹਨੂੰ ਵਕੀਲ ਨਹੀਂ ਮਿਲਿਆ, ਇੰਟਰੋਗੇਸ਼ਨ ਇਹਦੀ ਹੁੰਦੀ ਪਈ ਹੈ, ਪਤਾ ਨਹੀਂ ਤੰਗ ਕਰਦੇ ਹੋਣੇ, ਕਿਸ ਤਰ੍ਹਾਂ ਉਹਨੂੰ ਟ੍ਰੀਟ ਕਰਦੇ ਹੋਣਗੇ, ਇਹ ਸਾਰਾ ਮੇਰੇ ਦਿਮਾਗ ਵਿੱਚ। ਤਕਰੀਬਨ ਕਿੰਨਾ ਕੁ ਸਮਾਂ ਲੰਘ ਚੁੱਕਾ ਸੀ, ਕਿੰਨੇ ਕੁ ਦਿਨ ਲੰਘ ਚੁੱਕੇ ਸਨ? ਮੇਰਾ ਖਿਆਲ ਹੈ 1.5-2 ਮਹੀਨਾ ਨਿਕਲ ਗਿਆ ਸੀ। ਅਤੇ ਉਹਦੇ ਉਸ ਦੌਰਾਨ ਵਿੱਚ ਇਹਦੀ ਇਹਨੂੰ ਕਸਟਡੀਜ਼ ਪੁਲਿਸ ਕਸਟਡੀ ਮਿਲਦੀ ਪਈ ਸੀ। ਪਹਿਲਾਂ ਤਾਂ ਆਪ ਸੱਟ ਲੱਗੀ ਸੀ ਅਤੇ ਇਸ ਕਰਕੇ ਹਸਪਤਾਲ ਰਿਹਾ। ਉਸ ਤੋਂ ਹਸਪਤਾਲ ਤੋਂ ਨਾਲ ਹੀ ਫਿਰ ਇਹਨੂੰ ਪੁਲਿਸ ਕਸਟਡੀ ਦੇ ਦਿੱਤੀ ਅਤੇ ਜਿੰਨੀ ਉਹ ਕਸਟਡੀ ਮੰਗਦੇ ਸਨ ਇਹ ਦੇ ਅਦਾਲਤਾਂ ਦੇ ਦਿੰਦੀਆਂ ਸਨ। ਅਤੇ ਉਹਨੂੰ ਇੰਟਰੋਗੇਸ਼ਨ ਵਿੱਚ ਤੰਗ ਤੁੰਗ ਤਾਂ ਕਰਦੇ ਹੀ ਸਨ ਪਰ ਮੇਰੇ ਹਿਸਾਬ ਨਾਲ ਇਹਨੂੰ ਕੋਈ ਜ਼ਿਆਦਾ ਪਤਾ ਨਹੀਂ ਸੀਗਾ। ਜਿਹੜਾ ਜਿਹਨੂੰ ਪਤਾ ਜ਼ਿਆਦਾ ਸੀ ਉਹ ਤਾਂ ਇਹਨਾਂ ਨੇ ਮਾਰ ਹੀ ਦਿੱਤਾ ਉਸ ਵੇਲੇ। ਇਹ ਬੱਚਾ ਸੀਗਾ, ਇਹਨਾਂ ਬਹੁਤ ਵੱਡੀ ਉਮਰ ਤਾਂ ਨਹੀਂ ਸੀਗੀ, ਛੋਟੀ ਉਮਰ ਸੀ। ਅਤੇ ਬਲਬੀਰ ਸਿੰਘ ਨੇ ਬਲਬੀਰ ਸਿੰਘ ਆਪਣਾ ਬੇਅੰਤ ਸਿੰਘ ਨੇ ਜਿਹਨੇ ਉਹਨਾਂ ਨੇ ਇਹਨੂੰ ਪ੍ਰੈਸ ਕੀਤਾ। ਜਜ਼ਬਾ ਤਾਂ ਇਹਦੇ ਕੋਲ ਸੀਗਾ, ਹੈ ਤਾਂ ਜਜ਼ਬੇ ਵਾਲਾ ਹੀ ਮੁੰਡਾ ਸੀਗਾ, ਭੈਣ ਤਕੜਾ ਸੀਗਾ। ਸੋ ਪ੍ਰੋਬਲੀ ਉਹਨਾਂ ਨੇ ਇਨਫਲੂਐਂਸ ਕਰਕੇ ਇਹਨੂੰ ਲਾ ਲਿਆ ਅਤੇ ਕਾਂਡ ਹੋ ਗਿਆ। ਸੋ ਇਸ ਕਰਕੇ ਮੇਰੇ ਦਿਮਾਗ ਵਿੱਚ ਸੀਗਾ ਕਿ ਇਹਨੂੰ ਤੰਗ ਬੜਾ ਕਰਦੇ ਹੋਣਗੇ, ਕਿਉਂਕਿ ਮੈਂ ਦੇਖਿਆ ਕਿ ਉਸ ਤੋਂ ਪਹਿਲਾਂ ਮੈਂ ਤਸ਼ੱਦਦਾਂ ਦੇਖ ਚੁੱਕਾ ਸੀਗਾ, ਪੰਜਾਬ ਪੁਲਿਸ ਦੀਆਂ ਹੋਣੀਆਂ ਸ਼ੁਰੂ ਹੋ ਗਈਆਂ ਸਨ ਅਤੇ ਮੈਨੂੰ ਪਤਾ ਸੀ ਕਿ ਮਾਰਦੇ ਕੁੱਟਦੇ ਤਾਂ ਚਲੋ ਹੋਰ ਚੀਜ਼ ਹੈ, ਕਦੀ ਜੀ ਅੱਗ ਪਾੜਤਾ, ਕਦੀ ਜੀ ਗੁੱਟ ਕੱਢ ਦਿੱਤੇ ਫਿਰ ਜੋੜ ਦਿੱਤੇ, ਬੜੀ ਫਾਹੀਆਤ ਅਤੇ ਬਰੂਟੈਲਿਟੀ ਬੜੀ ਹੁੰਦੀ ਸੀ ਇੰਟਰੋਗੇਸ਼ਨਸ ਵਿੱਚ। ਅਤੇ ਮੈਨੂੰ ਇਹਦਾ ਦਿਮਾਗ ਵਿੱਚ ਸੀਗਾ ਕਿ ਬੱਚਾ ਕਾਂਡ ਵੀ ਵੈਰੀ ਬਿਗ ਹੋਣਾ, 25-30 ਸਾਲ ਦਾ ਹੋਏਗਾ ਅਤੇ ਕੁੱਟ ਮਾਰ ਬੜੀ ਕਰਨਗੇ ਇਹਦੇ ਨਾਲ। ਤਾਂ ਮੈਂ ਕਹਿੰਦਾ ਸੀ ਯਾਰ ਕੋਈ ਆ ਜਾਏ ਮੇਰੇ ਕੋਲ ਤਾਂ ਕਿ ਮੈਂ ਉਸੇ ਦਿਨ ਪਹੁੰਚ ਜਾਵਾਂ ਇਹਦੇ ਕੋਲ ਅਤੇ ਫਿਰ ਕੋਈ ਥੱਪੜ ਮਾਰ ਕੇ ਦਿਖਾਏ ਇਹਨੂੰ ਮੇਰੇ। ਇੰਦਰਾ ਕਤਲ ਤੋਂ ਬਾਅਦ ਭਾਈ ਸਤਵੰਤ ਸਿੰਘ ਜਦੋਂ ਨਾਮਜ਼ਦ ਕਰ ਦਿੱਤੇ ਗਏ, ਅਤੇ ਮੈਂ ਗੱਲ ਨੂੰ ਫਿਰ ਦੁਹਰਾ ਰਿਹਾ, ਮਤਲਬ ਤੁਹਾਡੇ ਮਨ ਅੰਦਰ ਇੱਕ ਟਿਕ ਟਿਕੀ ਲੱਗੀ ਹੋਈ ਸੀ, ਹਾਂ ਬਿਲਕੁਲ ਲੱਗੀ, ਕਦੋਂ ਭਾਈ ਸਤਵੰਤ ਸਿੰਘ ਦੇ ਵਾਰਸ ਆ ਜਾਣ। ਹਾਂ ਮੈਂ ਤਾਂ ਚਾਹੁੰਦਾ ਸੀ ਕਿ ਮੇਰੇ ਕੋਲ ਹੀ ਆਉਣ, ਅਤੇ ਪਰ ਜਿਸ ਕੋਲ ਵੀ ਚਲੇ ਜਾਂਦੇ ਉਹਨਾਂ ਨੇ ਵੀ ਇਹੀ ਕਰਨਾ ਸੀਗਾ। ਪਰ ਮੇਰੇ ਮਨ ਵਿੱਚ ਹੈ ਸੀ ਕਿ ਮੈਨੂੰ ਪਤਾ ਸੀ ਇੰਟਰੋਗੇਸ਼ਨ ਕਿਸ ਤਰ੍ਹਾਂ ਕਰਦੇ ਨੇ, ਮੈਨੂੰ ਪਤਾ ਸੀ ਕਿ ਬਰੁਟੈਲਿਟੀ 'ਚ ਹੁੰਦੀ ਹੈ, ਇੱਥੇ ਕੋਈ ਇੰਟੈਲੀਜੈਂਟ ਇੰਟਰੋਗੇਸ਼ਨ ਤਾਂ ਹੁੰਦੀ ਨਹੀਂ, ਇੱਥੇ ਕੁੱਟੋ ਮਾਰੋ ਮਨਾ ਲਓ, ਕੁੱਟੋ ਮਾਰੋ ਅਤੇ ਗੱਲ ਹੀ ਸਿੱਧੀ ਹੈ, ਇੱਥੇ ਕੋਈ ਇੰਨੀ ਇੰਟੈਲੀਜੈਂਸ ਥੋੜ੍ਹਾ ਹੁੰਦੀ ਹੈ। ਹੁਣ ਸ਼ਾਇਦ ਸ਼ੁਰੂ ਕੀਤੀ ਨੇ ਸਾਇੰਟੀਫਿਕ ਕਰਨਾ, ਪਰ ਪੰਜਾਬ ਪੁਲਿਸ ਦਿੱਲੀ ਪੁਲਿਸ ਦੀ ਮਾਰ ਮੁਰ ਕੇ ਹੀ ਮਨਾ ਲੈਂਦੇ ਸਨ। ਫਿਰ ਕਿਵੇਂ ਮਿਲਾਪ ਹੋਇਆ ਭਾਈ ਸਤਵੰਤ ਸਿੰਘ ਨੂੰ ਜਦੋਂ ਪਹਿਲੀ ਵਾਰ ਮਿਲਦੇ ਹੋ, ਉਹ ਦੱਸੋ। ਪਹਿਲੀ ਵਾਰ ਮੈਂ ਜਦੋਂ ਮੇਰੇ ਕੋਲ ਵਕਾਲਤਨਾਮਾ ਆਇਆ ਅਤੇ ਮੈਂ ਸਿੱਧਾ ਜੇਲ੍ਹ ਪਹੁੰਚ ਗਿਆ, ਤਿਹਾੜ ਜੇਲ੍ਹ ਪਹੁੰਚ ਗਿਆ ਜੀ। ਉੱਥੇ ਮੈਂ ਵਕਾਲਤਨਾਮਾ ਦਿਖਾਇਆ ਅਤੇ ਮੈਂ ਕਿਹਾ ਕਿ ਮੈਂ ਇਹਦਾ ਸਤਵੰਤ ਸਿੰਘ ਦਾ ਵਕੀਲ। ਉੱਥੇ ਇੱਕ ਮੇਰੇ ਖਿਆਲ ਹੈ ਮੇਰੇ ਨਾਲ ਤਰਲੋਕ ਸਿੰਘ ਸੀਗੇ, ਮੈਨੂੰ ਹੁਣ ਭੁੱਲਦਾ ਪਿਆ, ਮੇਰੀ ਵੀ ਉਮਰ ਹੋ ਗਈ ਹੈ ਬਾਕੀ ਭੁੱਲਦੇ ਪਏ ਨੇ, ਪਰ ਮੇਰਾ ਖਿਆਲ ਹੈ ਤਰਲੋਕ ਸਿੰਘ ਸੀਗੇ ਮੇਰੇ ਨਾਲ, 37 ਸਾਲ ਪੁਰਾਣੀ ਗੱਲ ਹੈ। ਹਾਂ ਅਤੇ ਅਸੀਂ ਗਏ ਉੱਥੇ ਅਤੇ ਇੱਕ ਇਨਵੈਸਟੀਗੇਟਿੰਗ ਆਫਿਸਰ ਸੀਗਾ ਕੋਚੜ, NC ਕੋਚੜ, ਉਹਨੇ ਸਤਵੰਤ ਇਹਨੂੰ ਕਿਹਾ, ਤਰਲੋਕ ਸਿੰਘ ਜੀ ਨੂੰ ਕਿਹਾ ਕਿ ਇਹ ਵਕੀਲ ਲੈ ਕੇ ਆਇਆ, ਇਹ ਕੀ ਤੇਰਾ ਕੀ ਕਰ ਲੈ ਗਿਆ, ਉਹਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਅਤੇ ਮੈਂ ਇੱਕਦਮ ਪੈ ਗਿਆ ਉਹਨੂੰ। ਮੈਂ ਕਿਹਾ ਤੂੰ ਹੁੰਦਾ ਕੌਣ ਹੈ, ਤੂੰ ਚੀਜ਼ ਕੀ ਹੈ? ਮੈਂ ਜਦੋਂ ਪਿਆ ਤਾਂ ਉਹਨੇ ਫਿਰ ਰਿਲਾਈਜ਼ ਕੀਤਾ ਕਿ ਪੰਗਾ ਨਹੀਂ ਲੈਣਾ ਚਾਹੀਦਾ, ਸੀਰੀਅਸ ਗੱਲ ਹੈ। ਅਤੇ ਕਹਿੰਦੇ ਜੀ ਨਹੀਂ ਜੀ ਤੁਸੀਂ ਆਪਣਾ, ਹਾਂਜੀ ਹਾਂਜੀ ਠੀਕ ਹੈ ਜੀ ਮੈਨੂੰ। ਪਰ ਆਈ ਵਾਸ ਵੈਰੀ ਸਰਪ੍ਰਾਈਜ਼ਡ ਕਿ ਇਹ ਇਨਵੈਸਟੀਗੇਟਿੰਗ ਅਫਸਰ ਜੇਲ੍ਹ ਵਿੱਚ ਕੀ ਕਰਦਾ ਪਿਆ, ਇਹ ਤਾਂ ਜੁਡੀਸ਼ਲ ਕਸਟਡੀ ਹੈ, ਜੁਡੀਸ਼ਲ ਕਸਟਡੀ ਵਿੱਚ ਤਾਂ ਇਨਵੈਸਟੀਗੇਸ਼ਨ ਹੁੰਦਾ ਹੀ ਨਹੀਂ ਹੈ, ਪੁਲਿਸ ਹੁੰਦੀ ਨਹੀਂ ਹੈ ਉੱਥੇ। ਪਰ ਚਲੋ ਉਸ ਵੇਲੇ ਮੈਨੂੰ ਵੀ ਨਹੀਂ ਖੜਕਿਆ ਕਿ ਇਹ ਕੀ ਕਰਦਾ ਪਿਆ ਇੱਥੇ, ਪਰ ਉਹ ਮੇਰੇ ਖਿਆਲ ਉਹਨੂੰ ਪਤਾ ਲੱਗਿਆ ਹੋਣਾ ਕਿ ਵੀ ਇਹ ਪੈ ਗਿਆ ਮੈਨੂੰ, ਇਹਨੇ ਵਾਇਰਲ ਕਰ ਦੇਣਾ। ਉਸ ਵੇਲੇ ਵਾਇਰਲ ਵੁਲਤ ਕੀ ਹੁੰਦਾ ਸੀ, ਖੱਪ ਪਾਈਦੀ ਸੀ ਅਤੇ ਬਾਹਰ ਪੱਤਰਕਾਰ ਬੈਠੇ ਉਸਨੂੰ ਲਿਖ ਲੈਂਦੇ ਸਨ। ਸੋ ਡਰ ਗਿਆ ਹੋਣਾ ਥੋੜ੍ਹਾ ਬਹੁਤਾ, ਜਾਂ ਅਦਾਲਤ ਵਿੱਚ ਗੱਲ ਕਰੇਗਾ। ਅਤੇ ਫਿਰ ਅਸੀਂ ਦੋਨੋਂ ਗਏ ਆ ਕਿ ਫਿਰ ਮੈਨੂੰ
ਮੈਨੂੰ ਅੰਦਰ ਲੈ ਗਏ ਨੇ ਅਤੇ ਇਹ ਮੈਨੂੰ ਭੁੱਲ ਗਿਆ, ਪਰ ਮੈਂ ਅੰਦਰ ਗਿਆ ਅਤੇ ਮੈਂ ਪਹਿਲੀ ਵਾਰੀ ਸਤਵੰਤ ਸਿੰਘ ਦੇਖਿਆ। ਛੋਟਾ ਜਿਹਾ ਬੜਾ ਹਲਕੀ ਜਿਹੀ ਦਾੜੀ ਜੀ ਆਈ ਸੀ, ਹਲਕੀ ਹਲਕੀ ਦਾੜੀ ਆ ਰਹੀ ਸੀਗੀ। ਅਤੇ ਮੈਂ ਕਿਹਾ ਯਾਰ ਤੂੰ ਸਤਵੰਤ ਸਿੰਘ ਹੈ? ਕਹਿੰਦਾ ਜੀ ਕੀ ਬੇਅਦਬੀ ਸੀ ਜੀ, ਉਹ ਅਕਾਲ ਤਖ਼ਤ ਚੜ੍ਹਾਈ ਜੀ ਉਹਨਾਂ ਨੇ ਕੀਤੀ ਸੀ ਅਤੇ ਬਦਲਾ ਤਾਂ ਲੈਣਾ ਹੀ ਸੀ ਨਾ। ਮੈਂ ਕਿਹਾ ਲੈਣਾ ਤਾਂ ਸੀ ਯਾਰ, ਮੈਂ ਨਾ ਲੈ ਸਕਿਆ, ਤੂੰ ਕਿੱਥੇ? ਅੱਛਾ, ਬਸ ਇਸ ਤੋਂ ਬਾਅਦ ਮੈਂ ਕਿਹਾ ਅੱਛਾ ਹੁਣ ਮੈਂ ਤੇਰਾ ਵਕੀਲ ਹਾਂ। ਸੋਢੀ ਸਾਹਿਬ, ਮੈਂ ਪੁੱਛਣਾ ਚਾਹੁੰਦਾ ਕਿ ਭਾਈ ਸਤਵੰਤ ਸਿੰਘ ਦੇ ਹਾਵ ਭਾਵ ਕਿਵੇਂ ਸਨ ਚਿਹਰੇ ਦੇ? ਉਹੀ ਤੁਹਾਨੂੰ ਮੈਂ ਦੱਸਿਆ ਨਾ ਕਿ ਮੈਨੂੰ ਤਾਂ ਲੱਗਦਾ ਸੀ ਕਿ ਇਹਨੂੰ ਪਤਾ ਹੀ ਨਹੀਂ ਹੋ ਕੇ ਗਿਆ, ਅਤੇ ਮੈਨੂੰ ਤਸ਼ੱਦਦਾਂ ਇਹ ਤਾਂ ਕਾਫੀ ਹੋ ਚੁੱਕੀਆਂ ਸਨ, ਇਹਨੂੰ ਕਾਫੀ ਮਾਰ ਵੀ ਪਈ ਹੋਣੀ ਹੈ। ਪਤਾ ਨਾ ਹੋਣ ਦਾ ਭਾਵ ਬੇਪਰਵਾਹੀ? ਬੇਪਰਵਾਹੀ, ਹਾਂ, ਲਾਪਰਵਾਹ ਜਿਹਾ ਸੀ ਬਿਲਕੁਲ ਹੀ। ਕਹਿੰਦਾ ਜੀ ਜੋ ਹੋਣਾ ਹੁਣ ਅਸੀਂ ਤਾਂ ਕਰ ਲਿਆ ਸੀ ਆਪਣਾ, ਜੋ ਕਰਨਾ ਸੀ ਅਸੀਂ ਕਹਿਤਾ ਸੀ ਉੱਥੇ ਹੀ, ਅਸੀਂ ਜੋ ਕਰਨਾ ਕਰਤਾ ਜੀ ਤੁਸੀਂ ਕਰ ਲਓ ਹੁਣ ਜੋ ਤੁਸੀਂ ਕਰਨਾ, ਅਤੇ ਹੁਣ ਹੋਣਾ ਹੀ ਹੈ ਜੀ। ਇੱਕ ਨਵੀਂ ਗੱਲ ਥੋੜ੍ਹਾ, ਆਪਣਾ ਪਿੰਡਾਂ 'ਚ ਕਤਲ ਹੁੰਦੇ ਨੇ ਅਤੇ ਨਾਲ ਹੁੰਦੀ ਕਾਰਵਾਈ ਤਾਂ ਹੁੰਦੀ ਹੈ ਨਾ ਜੀ, ਇਹ ਵੀ ਹੋਏਗੀ। ਅਤੇ ਮੈਂ ਕਿਹਾ ਵੀ ਮੈਂ ਤੇਰਾ ਵਕੀਲ ਹਾਂ, ਅਤੇ ਕਹਿੰਦਾ ਜੀ ਕੀ ਫਾਇਦਾ? ਮੈਂ ਕਿਹਾ ਜੀ ਫਾਇਦਾ ਤਾਂ ਆਪਣੇ ਪਿਤਾ ਜੀ ਨੂੰ ਪੁੱਛ ਲੈ, ਉਹ ਲੈ ਕੇ ਆਏ ਨੇ, ਉਹਨਾਂ ਨੇ ਤੇਰੇ ਨਾਲ ਪਹਿਲਾਂ ਗੱਲ ਵੀ ਕੀਤੀ ਸੀ, ਮੈਨੂੰ ਪਤਾ ਲੱਗਾ ਕਿ ਤੁਸੀਂ ਨਾ ਨਾ ਕਰਦੇ ਰਹੇ, ਉਹਨਾਂ ਨੇ ਤੁਹਾਨੂੰ ਸਮਝਾਇਆ ਵੀ ਸੀਗਾ। ਕਹਿੰਦਾ ਹਾਂ ਜੀ ਹਾਂ ਜੀ, ਠੀਕ ਹੈ ਜੀ, ਤੁਸੀਂ ਆਓ ਜੀ, ਬੈਠੋ ਜੀ, ਹਾਂ ਦੱਸੋ ਹੁਕਮ ਕਰੋ ਜੀ, ਕੀ ਕਰਨਾ? ਇਸ ਦਾ ਭਾਵ ਆ ਕਿ ਭਾਈ ਸਤਵੰਤ ਸਿੰਘ ਵਕਾਲਤ ਵਾਲੇ ਪਾਸੇ ਨਹੀਂ ਸੀ ਪੈਣਾ ਚਾਹੁੰਦੇ, ਪਿਤਾ ਤਰਲੋਕ ਸਿੰਘ ਹੁਣਾਂ ਨੇ ਪ੍ਰੇਰਣਾ ਦਿੱਤੀ ਕਿ ਆਪਾਂ ਕੇਸ ਨੂੰ ਲੜੀਏ ਜੀ। ਸੋ ਫਿਰ ਉਸ ਤੋਂ ਬਾਅਦ ਕੋਪਰੇਟ ਕਰਦਾ ਹੀ ਗਏ, ਜੋ ਜਿਸ ਤਰ੍ਹਾਂ ਅਸੀਂ ਕਹਿੰਦੇ ਗਏ ਜਾਂ ਜੋ ਉਹਦੇ ਕੋਲ ਪੁੱਛਦੇ ਗਏ ਉਸ ਨੂੰ ਦੱਸਦਾ ਗਿਆ, ਅਤੇ ਕੋਪਰੇਟ ਕਰਦਾ ਹੀ ਗਏ। ਐਂਡ ਸਾਲ ਲੱਗ ਗਿਆ ਇੱਕ ਟਰਾਇਲ ਨੂੰ, ਡੇ ਟੂ ਡੇ ਟਰਾਇਲ ਚੱਲਦੀ ਸੀਗੀ, ਸਾਲ ਲੱਗ ਗਿਆ। ਅਤੇ ਮੈਂ ਵੀ ਇੱਥੋਂ ਹੀ ਘਰ ਸੀ, ਮੇਰਾ ਇੱਥੇ ਹੀ ਸੀਗਾ ਮੈਂ ਰਹਿੰਦਾ ਜੀ, ਅਤੇ ਇੱਥੋਂ ਹੀ ਮੈਂ ਜਾਂਦਾ ਹੁੰਦਾ ਸੀ ਸਵੇਰੇ ਤਿਹਾੜ, ਅਤੇ ਲੇਖੀ ਸਾਹਿਬ ਨੂੰ ਮੈਂ ਰਸਤੇ 'ਚੋਂ ਲੈਣਾ, ਪਹਿਲਾਂ ਜਾਣਾ ਸਾਊਥ ਐਕਸਟੈਂਸ਼ਨ, ਉੱਥੋਂ ਲੇਖੀ ਸਾਹਿਬ ਨੂੰ ਲੈ ਕੇ ਫਿਰ ਮੈਂ ਤਿਹਾੜ ਚਲੇ ਜਾਣਾ, ਉੱਥੇ ਅਸੀਂ ਮੁਕੱਦਮਾ ਕੀਤਾ, ਅਤੇ ਬਸ ਇਸ ਤਰ੍ਹਾਂ ਸੀ ਜੀ। ਵੱਡਾ ਮੁਕੱਦਮਾ ਸੀ, ਬਹੁਤ ਵੱਡਾ ਮੁਕੱਦਮਾ ਸੀ, ਅਤੇ ਮੈਂ ਇਕੱਲਾ ਬੰਦਾ ਤਾਂ ਮੈਂ ਕਰ ਹੀ ਨਹੀਂ ਸਕਦਾ, ਮੇਰੀ ਵੀ ਤਾਂ ਇੰਨੀ ਪ੍ਰੈਕਟਿਸ ਥੋੜ੍ਹਾ ਇੰਨੀ ਲੰਬੀ ਚੌੜੀ ਪ੍ਰੈਕਟਿਸ ਨਹੀਂ ਸੀਗੀ, ਅਤੇ 10-12 ਸਾਲ ਹੋਵਾਂਗਾ ਜੀ। ਸੋ ਲੇਖੀ ਸਾਹਿਬ ਕੋਲ ਮੈਂ ਗਿਆ, ਮੈਂ ਕਿਹਾ ਲੇਖੀ ਸਾਹਿਬ ਇਹ ਕਰੋਗੇ? ਉਹਨਾਂ ਨੇ ਕਿਹਾ ਹਾਂ, ਅਤੇ ਨਾਲ ਫੀਸ, ਕਹਿੰਦੇ ਫੀਸ? ਮੈਂ ਕਿਹਾ ਲੇਖੀ ਸਾਹਿਬ ਫੀਸ ਉਹਦੇ ਵਿੱਚ ਕੋਈ ਨਹੀਂ ਜੀ, ਸ਼ੋਹਰਤ ਮਿਲਣੀ ਜੇ ਜੋ ਹੈ, ਫੀਸ ਕੋਈ ਨਹੀਂ ਹੈ। ਕਹਿੰਦੇ ਯਾਰ ਕੁਛ ਤਾਂ ਹੋਏਗਾ, ਆਉਣ ਜਾਣਾ ਪੈਸਾ ਲੱਗਦਾ ਹੈ, ਆਉਣਾ ਜਾਣਾ। ਮੈਂ ਕਿਹਾ ਜੀ ਜੇ ਮਿਲ ਗਿਆ ਤੁਹਾਨੂੰ ਤੁਸੀਂ ਲੈ ਲਿਆ ਜੀ। ਲੇਖੀ ਸਾਹਿਬ ਦਾ ਪੂਰਾ ਨਾਮ? ਪ੍ਰਾਣਨਾਥ ਲਿਖੀ ਜੀ, PN ਲਿਖੀ ਜੀ, ਅਤੇ ਉਹ ਵੀ ਉਹ ਮੰਨ ਗਏ। ਇਸ ਤਰ੍ਹਾਂ ਹੀ ਮੈਂ ਕਿਹਾ ਇਹ ਤਾਂ ਸਤਵੰਤ ਸਿੰਘ ਦਾ ਕੇਸ ਇੱਕ ਬੰਦਾ ਕਰੇ, ਅਤੇ ਬਲਬੀਰ ਸਿੰਘ ਅਤੇ ਕੇਹਰ ਸਿੰਘ ਦਾ ਕੇਸ ਅਲੱਗ ਕਰ ਦੇਣਾ ਚਾਹੀਦਾ, ਕਿਉਂਕਿ ਇਹਨੇ ਤਾਂ ਕਾਂਡ ਕੀਤਾ ਹੈ ਨਾ, ਉਹਨਾਂ ਨੇ ਕੀਤਾ, ਕਿਉਂਕਿ ਉਹਨਾਂ ਨੂੰ ਕੌਨਸਪਰੇਸੀ ਵਿੱਚ ਫਸਾਇਆ ਹੋਇਆ, ਅਤੇ ਇਹਨਾਂ ਦਾ ਇਕੱਠਾ ਕੇਸ ਨਹੀਂ ਬਣਦਾ, ਅਲੱਗ ਅਲੱਗ ਕਰ ਦਈਏ। ਫਿਰ ਮੈਂ PP ਗਰੋਵਰ ਸੀ ਵਕੀਲ, PP ਗਰੋਵਰ ਸਾਹਿਬ 30,000 ਜੀ, ਮੈਂ ਉਹਨਾਂ ਕੋਲ ਗਿਆ ਕਿ ਮੈਨੂੰ ਪਤਾ ਸੀ ਉਹ ਬੜੇ ਸਿਆਣਾ ਵਕੀਲ, ਬੜੇ ਸਿਆਣੇ ਸਨ, ਕ੍ਰੋਸ ਐਗਜ਼ਾਮੀਨੇਸ਼ਨ ਬੜੀ ਸੋਹਣੀ ਕਰਦੇ ਸਨ। ਉਹਨਾਂ ਕੋਲ ਗਿਆ, ਉਹਨਾਂ ਨੇ ਵੀ ਇਹ ਪਹਿਲੀ ਚੀਜ਼ ਕਿਤੇ ਕਹਿੰਦੇ ਹਾਂ ਮੈਂ ਕਰਾਂਗਾ। ਕਹਿੰਦਾ ਫੀਸ ਕੀ? ਮੈਂ ਕਹਿੰਦੀ ਫੀਸ ਫੂਸ ਹੈ ਨਹੀਂ। ਉਹ ਕਹਿੰਦੇ ਯਾਰ ਇਹ ਐਡਾ ਵੱਡਾ ਕਾਂਡ ਕਰ, ਫੀਸ ਤੋਂ ਬਗੈਰ ਹੀ ਚੱਲੇਗਾ? ਮੈਂ ਕਿਹਾ ਜੀ ਇਹ ਤਾਂ ਦੇਖ ਲਓ, ਅਤੇ ਫੀਸ ਫੂਸ ਕੋਈ ਨਹੀਂ ਹੈ, ਅਤੇ ਚਲੋ ਉਹ ਵੀ ਮੰਨ ਗਏ। ਮੈਂ ਰੋਕ ਕੇ ਇਹ ਗੱਲ ਪੁੱਛਣੀ ਚਾਹੁੰਦਾ, ਜਦੋਂ ਬਾਪੂ ਤਰਲੋਕ ਸਿੰਘ ਤੁਹਾਡੇ ਕੋਲ ਆਏ, ਤੁਸੀਂ ਕਿਹਾ ਜੀ ਮੈਨੂੰ ਕੁਦਰਤਨ ਉਡੀਕ ਮਨ 'ਚ ਲੱਗੀ ਹੋਈ ਸੀ, ਫਿਰ ਫੀਸ ਦੀ ਗੱਲ ਤਾਂ ਉੱਥੇ ਵੀ ਨਹੀਂ ਹੋਈ ਹੋਣੀ? ਨਹੀਂ ਜੀ, ਫੀਸ ਦਾ ਸਵਾਲ ਨਹੀਂ ਸੀ ਪੈਦਾ ਹੁੰਦਾ, ਮੈਨੂੰ ਪਤਾ ਸੀ ਤਰਲੋਕ ਸਿੰਘ ਕਿੰਨਾ ਕੁ ਅਮੀਰ ਆਦਮੀ ਹੋਣਾ, ਮੈਨੂੰ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ ਫੀਸ ਦੀ, ਕੌਣ ਗੱਲ ਕਰਦਾ ਸੀ? ਇਹ ਤਾਂ ਭਾਵਨਾ ਸੀਗੀ ਇਹਦੇ 'ਚ, ਹਾਂ, ਕਿ ਪ੍ਰਾਈਮ ਮਿਨਿਸਟਰ ਦਾ ਇੰਪੋਰਟੈਂਸ ਦੇਖੋ ਕੇਸ ਦੀ, ਐਜ਼ ਅ ਲੋਇਰ ਵਾਸਤੇ ਕਿੰਨੀ ਕੀ ਇੰਪੋਰਟੈਂਸ ਸੀਗੀ। ਐਜ਼ ਅ ਲੋਇਰ ਇਹ ਨੰਬਰ 1 ਕੇਸ ਔਫ ਦਾ ਕੰਟਰੀ ਸੀਗਾ, ਇਸ ਤੋਂ ਵੱਡਾ ਕੇਸ ਜਾਂ ਮਹਾਤਮਾ ਗਾਂਧੀ ਨੂੰ ਮਾਰਿਆ ਹੋਣਾ ਕਿਸੇ ਨੇ, ਬਾਕੀ ਤਾਂ ਇੱਕੋ ਜਿਹੇ ਸਨ।
ਇਹ ਪ੍ਰਾਈਮ ਮਿਨਿਸਟਰ ਸੀ ਮਹਾਤਮਾ ਗਾਂਧੀ ਤਾਂ ਮਹਾਤਮਾ ਗਾਂਧੀ ਸੀਗਾ ਨਾ, ਇਹ ਪ੍ਰਾਈਮ ਮਿਨਿਸਟਰ ਦਾ ਉਹਦਾ ਕਿਸਾ ਕਤਲ ਹੈ, ਬੜਾ ਬਹੁਤ ਉੱਚੀ ਚੀਜ਼। ਤਾਂ ਇਸ ਕਰਕੇ ਐਜ਼ ਅ ਲੋਇਰ ਮੇਰੇ ਵਾਸਤੇ ਬਹੁਤ ਵੱਡੀ ਚੀਜ਼ ਸੀ ਅਤੇ ਮੈਂ ਲੈਣਾ ਹੀ ਵੀ ਚਾਹੁੰਦਾ ਸੀ। ਦੂਸਰੀ ਚੀਜ਼, ਮੈਂ ਵੀ ਹੈ ਤਾਂ ਮੈਂ ਵੀ ਸਿੱਖ ਹਾਂ ਜੀ, ਕੋਈ ਐਸੀ ਗੱਲ ਕਰਤਾ ਨਹੀਂ, ਮਨ ਵਿੱਚ ਮੇਰੇ ਵੀ ਬੜੀ ਬੜੀ ਰੋਸ ਸੀਗੀ ਕਿ ਕਾਲ ਤਖ਼ਤ ਹੈ, ਬੇਅਦਬੀ ਹੋ ਗਈ ਹੈ। ਪਰ ਮੈਂ ਇੰਨਾ ਨਹੀਂ ਤਕੜਾ ਜਿੰਨਾ ਸਤਵੰਤ ਸਿੰਘ ਸੀ, ਮੈਂ ਗੱਲਾਂ ਗੁੱਲਾਂ 'ਚ ਤਕੜਾ ਸੀਗਾ, ਉਹਨੇ ਕਰ ਵੀ ਦਿੱਤਾ ਜੋ ਕਰਨਾ ਸੀਗਾ। ਪਰ ਇਸ ਕਰਕੇ ਮੈਂ ਇਹ ਕੇਸ ਕਰਨਾ ਹੀ ਚਾਹੁੰਦਾ ਸੀਗਾ ਜੀ। ਸੋਢੀ ਸਾਹਿਬ, ਜਿਹੜਾ ਜਦੋਂ ਤੁਹਾਡੇ ਕੋਲ ਕੇਸ ਆ ਗਿਆ ਅਤੇ ਬਾਕੀ ਜਿਹੜੇ ਚੈਂਬਰਸ ਹੋਰਾਂ ਵਕੀਲਾਂ ਦੇ ਚੈਂਬਰਸ ਹੁੰਦੇ ਆ, ਤੁਸੀਂ ਮਿਲ ਕੇ ਵੀ ਬਹਿੰਦੇ ਹੋ, ਇਕੱਠੀ ਚਾਹ ਪਾਣੀ ਵੀ ਛਕਦੇ ਹੋ, ਉਹਨਾਂ ਦਾ ਤੁਹਾਡੇ ਪ੍ਰਤੀ ਕੋਈ ਕੰਨਾਂ 'ਚ ਗੱਲ ਕਹਿਣੀ, ਕੋਈ ਕਹਿੰਦੇ ਸਨ ਤੁਸੀਂ ਕਿਹੜਾ ਕੇਸ ਫੜ ਲਿਆ, ਕੋਈ ਗੱਲ ਹੋਈ ਇਹੋ ਜਿਹੀ? ਦੇਖੋ ਇਹ ਜਿਹੜਾ ਪ੍ਰੋਸੀਕਿਊਟਰ ਸੀ ਨਾ ਕੇਐਲ ਅਰੋੜਾ, ਉਹਦਾ ਚੈਂਬਰ ਅਤੇ ਮੇਰਾ ਚੈਂਬਰ ਇਕੱਠਾ ਹੀ ਸੀਗਾ, ਉਹਦਾ ਨਾਲ ਸੀ, ਮੈਂ ਉਹਦਾ ਸੀਗਾ। ਅਤੇ ਜਦੋਂ ਮੈਂ ਇਹ ਕੇਸ ਫੜਿਆ ਅਤੇ ਉਹ ਬਜ਼ੁਰਗ ਸਨ, ਕਾਫੀ ਬਜ਼ੁਰਗ ਸਨ, ਅਤੇ ਮੈਂ ਅਰੋੜਾ ਸਾਹਿਬ ਨੂੰ ਮੈਂ ਕਿਹਾ ਅਰੋੜਾ ਸਾਹਿਬ ਮੇਰੇ ਕੋਲ ਇਹ ਕੇਸ ਆ ਗਿਆ। ਉਹਨੇ ਕਿਹਾ ਉਹ ਤੁਹਾਡੀ, ਅੱਛਾ ਐਡਾ ਵੱਡਾ ਕੇਸ ਕਰੇਗਾ? ਮੈਂ ਹਾਂਜੀ ਮੈਂ ਤਾਂ ਕਰਾਂਗਾ। ਅਤੇ ਬਸ ਬਾਕੀ ਜਿਹੜੇ ਕੋਈ ਗੱਲਬਾਤ ਥੋੜ੍ਹੀ ਬੜੀ ਹੁੰਦੀ ਹੁੰਦੀ ਸੀ ਅਤੇ ਕਿਸੇ ਨੇ ਮੈਨੂੰ ਕੋਈ ਤੰਗ ਨਹੀਂ ਕੀਤਾ, ਵਕੀਲਾਂ ਨੇ ਮੈਨੂੰ ਕੋਈ ਤੰਗ ਨਹੀਂ ਕੀਤਾ, ਸਗੋਂ ਮਤਲਬ ਤੁਹਾਡੇ ਪ੍ਰਤੀ ਕੋਈ ਵੱਖਰਾ ਜਿਹਾ ਵਿਚਾਰ ਨਹੀਂ ਸੀ? ਨਹੀਂ, ਮੈਨੂੰ ਲੱਗਿਆ ਨਹੀਂ, ਮੇਰੇ ਪਿੱਠ ਪਿੱਛੇ ਕਹਿੰਦੇ ਹੋਣ ਪਰ ਮੇਰੇ ਅੱਗੇ ਕੋਈ ਐਸੀ ਗੱਲ ਨਹੀਂ ਸੀ। ਸਗੋਂ ਕਿਸੇ ਨੇ ਮੇਰੀ ਜਿੱਥੇ ਮੈਂ ਥੋੜ੍ਹੀ ਜਿਹੀ ਗਲਤ ਹੁੰਦਾ ਸੀ ਤਾਂ ਮੈਨੂੰ ਕੋਈ ਦੱਸ ਵੀ ਦਿੰਦਾ ਸੀ, ਜਾਂ ਇਹ ਨਹੀਂ ਇਹ ਬਣਦਾ ਤੇਰਾ ਖਾਲ, ਮਦਦ ਵੀ ਕਰਦੇ ਸਨ, ਕੋਈ ਐਸੀ ਗੱਲ ਨਹੀਂ। ਕਿ ਵਕੀਲਾਂ ਨੇ ਮੇਰੇ ਨਾਲ ਪੂਰੇ ਮੇਰੇ ਨਾਲ ਰਹਿਣੇ, ਕੋਈ ਐਸੀ ਗੱਲ ਨਹੀਂ। ਅਤੇ ਭਾਈ ਸਤਵੰਤ ਸਿੰਘ ਨੂੰ ਜਿਹੜੀ ਮੁਲਾਕਾਤ, ਕਿੰਨੇ ਕੁ ਸਮੇਂ ਬਾਅਦ ਪਹੁੰਚ ਚਲੇ ਜਾਂਦੇ ਸੀ ਤੁਸੀਂ? ਮੈਂ ਤਾਂ ਰੋਜ਼ ਜਾ ਸਕਦਾ ਸੀਗਾ, ਪਰ ਜਦੋਂ ਕੇਸ ਚੱਲ ਗਿਆ ਤਾਂ ਅਸੀਂ ਰੋਜ਼ ਮਿਲਦੇ ਸੀਗੇ। ਉਸ ਤੋਂ ਪਹਿਲਾਂ ਐਕਸਪਲੇਨ ਕਰਨ ਜਦੋਂ ਸੀਗੇ, ਜਦੋਂ ਚਾਰਜਸ਼ੀਟ ਵਗੈਰਾ ਮਿਲੀ ਤਾਂ ਮਿਲੀ ਤਾਂ ਉਹਨਾਂ ਨੇ ਸੀਗੀ, ਤਾਂ ਵੀ ਅਸੀਂ ਇਕੱਠੇ ਹੀ ਸੀਗੇ। ਉਸ ਤੋਂ ਪਹਿਲਾਂ ਮੈਂ ਉੱਦਾਂ ਹੀ ਉਸ ਸਮੇਂ ਮਿਲਣ ਚਲੇ ਜਾਂਦਾ ਸੀਗਾ ਕਿ ਵੀ ਕੋਈ ਠੀਕ ਹੈ, ਕੋਈ ਤਕਲੀਫ ਤਾਂ ਨਹੀਂ, 10 ਦਿਨ ਮਾਰਿਆ ਤਾਂ ਨਹੀਂ, ਕਿਸੇ ਨੇ ਮਾਰਿਆ ਹੋਇਆ ਨਾ ਲੈ, ਅਤੇ ਉਹਦੀ ਖਬਰ ਲਈਏ, ਇਹ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸਨ ਜੀ। ਅਤੇ ਫਿਰ ਜਦੋਂ ਇਹ ਕਹਿੰਦਾ ਸੀ, ਇਹ ਗੋਲੀ ਸੀ ਉਹਦੇ ਪਿੱਠ ਦੇ ਵਿੱਚ ਲੱਗੀ ਹੋਈ, ਮੇਰੇ ਥੱਲੇ ਰੀੜ੍ਹ ਦੀ ਹੱਡੀ ਦੇ ਨਾਲ ਇੱਕ ਗੋਲੀ ਪਈ ਸੀਗੀ ਉਹਦੇ ਵਿੱਚ, ਉਹ ਡਾਕਟਰ ਨੇ ਨਹੀਂ ਕੱਢੀ ਕਿ ਜੇ ਕੱਢਦੇ ਤਾਂ ਹੋ ਸਕਦਾ ਸੀ ਇਹ ਹੱਥ ਪੈਰ ਲੱਤਾਂ ਨਾ ਚੱਲਣ ਇਹਦੀਆਂ, ਉਹਨਾਂ ਨੇ ਗੋਲੀ ਵਿੱਚ ਹੀ ਰਹਿਣ ਦਿੱਤੀ। ਸੋ ਉਹ ਐਡੋ ਰੜਕਦੀ ਸੀ, ਜਦੋਂ ਲੇਟਦਾ ਸੀ ਤਾਂ ਰੜਕਦੀ ਸੀ, ਮੈਂ ਉਹਦੇ ਵਾਸਤੇ ਮੈਂ ਇਹਨੂੰ ਸਪੈਸ਼ਲ ਕਿ ਮੈਟਰਸ ਸਪੈਸ਼ਲ ਮੈਟਰਸ ਮਿਲੇ ਤਾਂ ਕਿ ਤੁਸੀਂ ਇਹਨੂੰ ਤੰਗ ਨਾ ਕਰੋ। ਮੈਂ ਵੀ ਕੇਸ ਵਧਾ ਚੜ੍ਹਾ ਕੇ ਮੈਂ ਕੇਸ ਵਧਾਉਂਦਾ ਹੁੰਦਾ ਸੀ ਕਿ ਤੁਸੀਂ ਇਕੱਠੇ ਹੋਏ ਹੋ, ਲੋ ਤਾਂ ਸਾਡੇ ਤੁਹਾਨੂੰ ਮਿਲਣਾ ਹੀ ਨਹੀਂ ਹੈ, ਮਾਇਨੋਰਿਟੀ ਦਾ ਬੰਦਾ ਹੈ, ਇਹਨੂੰ ਤੁਸੀਂ ਤੰਗ ਕਰਦੇ ਪਏ ਹੋ, ਜਾਣ ਕੇ ਕਰਦੇ ਪਏ ਹੋ, ਲੋ ਨੂੰ ਓਬੇ ਨਹੀਂ ਕਰਦੇ ਪਏ, ਦਲੀਲਾਂ ਤਾਂ ਹੁੰਦੀਆਂ ਹੀ ਨੇ, ਅਸੀਂ ਵੀ ਪੂਰੀ ਦਲੀਲ ਦੱਬ ਕੇ ਦੇਈ ਦੀ ਸੀ, ਕੋਈ ਐਸੀ ਗੱਲ ਨਹੀਂ। ਸੋ ਇਸ ਕਰਕੇ ਕੋਰਟ ਵਿੱਚ ਚਾਹੁੰਦੀ ਸੀ ਕਿ ਬੁਰੀ ਨਜ਼ਰ ਨਾ ਬੁਰੀ ਨਜ਼ਰ ਵਿੱਚ ਨਹੀਂ ਆਉਣੇ ਹੋਣਾ ਚਾਹੀਦਾ, ਗੱਲ ਵੀ ਮੰਨ ਜਾਂਦੇ ਸੀ, ਮੈਟਰਸਿਸ ਵੀ ਦਿੱਤੇ ਉਹਨਾਂ ਨੂੰ, ਜੋ ਚੀਜ਼ ਚਾਹੀਦੀ ਸੀ, ਕੰਫਰਟ ਜੋ ਜੇਲ੍ਹ ਵਿੱਚ ਮਿਲ ਸਕਦਾ ਵੱਧ ਤੋਂ ਵੱਧ ਦਿੱਤਾ, ਅਦਾਲਤ ਰਾਹੀਂ ਤੁਸੀਂ ਅਦਾਲਤ ਰਾਹੀਂ ਜੋ ਰੋਟੀ ਪਾਣੀ ਬਾਹਰੋਂ ਜੋ ਇਹ ਖਾਂਦਾ ਹੁੰਦਾ ਸੀ ਡਰਾਈ ਫਰੂਟ, ਉੱਥੇ ਲੋਕ ਸਿੰਜ ਨੇ ਲੈ ਕੇ ਆਉਣਾ ਡਰਾਈ ਫਰੂਟ, ਮੁੰਡੇ ਨੂੰ ਪਹਿਲਵਾਨੀ ਵੀ ਕਰਦੇ ਸੀ, ਕਰਦਾ ਸੀ, ਡੰਡ ਬੈਠ ਕੇ ਕੱਢਦਾ ਸੀ ਬੜੀਆ, ਉੱਥੇ ਆਪਣੇ ਡੋਲੇ ਦਿਖਾਉਣਾ, ਮੈਂ ਕਿਹਾ ਯਾਰ ਤੂੰ ਡੋਲੇ ਬਣਾਉਂਦਾ ਰਿਹਾ ਬੈਠਾ ਇੱਥੇ, ਜੋ ਮੈਂ ਗੱਲ ਕਹਿੰਦਾ ਪਿਆ ਉਹ ਤਾਂ ਸੁਣਦਾ ਨਹੀਂ ਪਿਆ, ਕਹਿੰਦਾ ਜੀ ਮੈਂ ਸੁਣ ਗਿਆ ਸਾਰਾ ਕੁਛ, ਤੁਸੀਂ ਦੱਸੋ ਨਾ। ਬਸ ਫਿਰ ਮੈਨੂੰ ਇੱਕ ਵਾਰੀ ਇਸ ਤਰ੍ਹਾਂ ਕੇਸ ਚੱਲਦਾ ਪਿਆ ਅਤੇ ਇੱਕ ਮੇਰੇ ਨਾਲ ਬੈਠਾ ਲਿਖੀ ਸਭ ਕੁਛ ਕਹਿ ਰਹੇ ਸਨ, ਬਹਿਸ ਕਰ ਰਹੇ ਸਨ, ਮੈਂ ਕਿਹਾ ਸਤਵੰਤ ਤੂੰ ਯਾਰ ਜੋ ਤੇਰੇ ਨਾਲ ਵਾਪਰਿਆ ਹੈ ਤੂੰ ਲਿਖ ਤਾਂ ਸਹੀ ਕਿਤੇ, ਮੈਂ ਕਿਹਾ ਤੂੰ ਪੜ੍ਹਿਆ ਲਿਖਿਆ ਤਾਂ ਹੈ ਹੀ ਹੈ ਥੋੜ੍ਹਾ ਬਹੁਤਾ, ਕਹਿੰਦਾ ਹਾਂਜੀ, ਅਤੇ ਮੈਂ ਕਿਹਾ ਤੂੰ ਲਿਖ ਤਾਂ ਸਹੀ ਆਪਣੇ ਵਾਪਰਿਆ ਜੋ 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 ਹੋਇਆ ਜਿਸ ਤਰ੍ਹਾਂ ਹੋਇਆ ਉਹ ਤੂੰ ਲਿਖ ਤਾਂ ਦੇ,
ਅਤੇ ਕਹਿੰਦਾ ਜੀ ਮੈਂ ਕੋਲ ਤਾਂ ਹੈ ਨਹੀਂ ਕੁਛ ਲਿਖਣ ਵਾਸਤੇ, ਮੈਂ ਪੈੱਨ ਕੱਢਿਆ ਆਲਾ ਪੈੱਨ, ਮੈਂ ਕਿਹਾ ਸ਼ੇ ਤਾਂ ਦੇ ਗਿਆ ਨਾ ਤੈਨੂੰ, ਨਹੀਂ ਤਾਂ ਮੈਂ ਰੋਜ਼ ਆਵਾਂਗਾ ਸ਼ੇ ਭਰ ਦਿਆ ਕਰਾਂਗਾ ਤੇਰੀ, ਤੂੰ ਪੈੱਨ ਪੈੱਨ ਦਿੱਤਾ। ਮੇਰੇ ਕਹਿੰਦੇ ਹਫ਼ਤੇ ਕੁ ਬਾਅਦ ਮੈਂ ਪੁੱਛਿਆ ਕਿ ਮੈਂ ਕਿਹਾ ਲਿਖਿਆ ਕੁਛ, ਅਤੇ ਕਹਿੰਦੇ ਹਾਂਜੀ ਲਿਖਿਆ। ਅਤੇ ਮੈਨੂੰ ਉਹਨੇ ਕੁਛ ਫੜਾ ਦਿੱਤਾ, ਕੁਛ ਮੈਨੂੰ ਦਿੱਤਾ, ਕੁਛ ਲਿਖੀ ਸਾਹਿਬ ਨੇ ਫੜ ਲਿਆ। ਅਤੇ ਮੈਂ ਕਿ ਕੀ ਹੈ, ਮੈਂ ਕਿਹਾ ਜੀ ਇਹ ਲਿਖਦਾ ਪਿਆ ਜੀ। ਕਹਿੰਦਾ ਮੈਨੂੰ ਮਿਹਨਤ ਦੇ, ਉਹਨਾਂ ਕੋਲ ਥੋੜ੍ਹਾ ਜਿਹਾ ਉਹਨਾਂ ਕੋਲ ਚਲੇ ਗਿਆ, ਥੋੜ੍ਹਾ ਜਿਹਾ ਮੇਰੇ ਕੋਲ ਆ ਗਿਆ, ਮੈਂ ਵੀ ਰੱਖ ਲਿਆ। ਅਤੇ ਉਹ ਮੇਰੇ ਕੋਲ ਹਜੇ ਹੈ ਕਿੱਥੇ, ਮੈਂ ਉਹਨੂੰ ਤਰਲੋਕ ਸਿੰਘ ਜੀ ਨੂੰ ਦੇਣਾ ਸੀ, ਉਹ ਤਾਂ ਮੈਂ ਨਹੀਂ ਦੇ ਸਕਿਆ। ਨਹੀਂ ਹੁਣ ਉਹਨਾਂ ਦਾ ਭਰਾ ਹੈ ਤਾਂ ਆਸਟ੍ਰੇਲੀਆ ਵਿੱਚ ਹੈ ਸ਼ਾਇਦ, ਹੈ ਭਾਈ ਸਰਵਨ ਸਿੰਘ, ਸਰਵਨ ਸਿੰਘ, ਉਹਨਾਂ ਨੂੰ ਮੈਂ ਦੇ ਦਿਆਂਗਾ ਜੀ ਜਦੋਂ ਕਦੀ ਮੈਨੂੰ ਮਿਲਣਾ। ਕੇਸ ਚੱਲਿਆ ਜੀ ਸਾਰਾ, ਇੱਕ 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 ਵਰਕ, ਇੱਕ ਇੱਕ ਚੀਜ਼, ਇੱਕ ਇੱਕ ਕੌਮਾਂ, ਇੱਕ ਫੁੱਲ ਸਟੋਪ ਅਸੀਂ ਚੈਲੇਂਜ ਕੀਤਾ, ਜਿੰਨਾ ਕਰ ਸਕਦੇ ਸੀ ਪੂਰਾ ਚੈਲੇਂਜ ਕੀਤਾ। ਹਿੰਦੁਸਤਾਨ ਦਾ ਕਾਨੂੰਨ ਪੂਰੀ ਤਰ੍ਹਾਂ ਅਸੀਂ ਟੈਸਟ ਕਰ ਲਿਆ, ਕੋਈ ਇਹਦੇ 'ਚ ਕੋਈ ਕਿੰਤੂ ਪਰੰਤੂ ਦੀ ਛੱਡੀ ਨਹੀਂ ਜੀ, ਪੂਰੀ ਤਰ੍ਹਾਂ ਟੈਸਟ ਕੀਤਾ। ਅਤੇ ਚਲੋ ਸਜ਼ਾ ਹੋ ਗਈ, ਪਹਿਲਾਂ ਗਿਲਟੀ ਕਰਾਰ ਕੀਤਾ ਅਤੇ ਫਿਰ ਇਹਨੂੰ ਸਜ਼ਾ। ਇਸ ਗੱਲ ਤੋਂ, ਕੇਸ 'ਤੇ ਤੁਰਨ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਕਿ ਮੌਕੇ 'ਤੇ ਤਾਂ ਭਾਈ ਸਤਵੰਤ ਸਿੰਘ ਦੇ ਉੱਤੇ ਗੋਲੀ ਲੱਗੀ ਸਰੀਰ 'ਤੇ, ਹਾਂ ਲੱਗੀਆਂ, ਜਦੋਂ ਭਾਈ ਬੇਅੰਤ ਸਿੰਘ ਸ਼ਹੀਦ ਹੋ ਗਏ ਤਾਂ ਇਹ ਜ਼ਖਮੀ ਹੋਏ ਸਨ। ਅਤੇ ਜਿਹੜੀ ਪਹਿਲੀ ਕਸਟਡੀ ਆ ਜਦੋਂ ਬੰਦੇ ਨੂੰ ਰਿਮਾਂਡ 'ਤੇ ਰੱਖਦੇ ਆ, ਜੁਡੀਸ਼ੀਅਲ ਕਸਟਡੀ, ਉਸ ਦੌਰਾਨ ਜਿਹੜਾ ਤਸ਼ੱਦਦ ਢਾਇਆ ਗਿਆ ਉਹ ਕਿੰਨਾ ਕੁ ਤਸ਼ੱਦਦ ਸੀ, ਉਸ ਨੂੰ ਤੁਸੀਂ ਅਦਾਲਤ ਦੇ ਸਾਹਮਣੇ ਗੱਲਾਂ 'ਚ ਰੱਖਦੇ ਹੋਵੋਗੇ, ਰਿਪੋਰਟਸ ਦੀ ਗੱਲ ਕੋਈ ਚੱਲਦੀ ਹੋਵੇਗੀ? ਦੇਖੋ ਇਹਨੂੰ ਪਹਿਲਾਂ ਤਾਂ ਹੋਸਪਿਟਲ ਸੀ, ਇਹਨੂੰ ਪਤਾ ਨਹੀਂ ਕਿ 2-4 ਗੋਲੀਆਂ ਸ਼ਾਇਦ ਲੱਗੀਆਂ ਸਨ, ਜ਼ਿਆਦਾ ਹੀ ਲੱਗੀਆਂ ਹੁਣ, ਇਹ ਬਚ ਗਿਆ। ਪਰ ਇੱਕ ਗੋਲੀ ਰਹਿੰਦੀ ਜਦੋਂ ਮੈਂ ਜਿਸ ਤਰ੍ਹਾਂ ਕਿਹਾ, ਉਸ ਤੋਂ ਬਾਅਦ ਜਦੋਂ ਇਹਨੇ ਫਿੱਟ ਡਿਕਲੇਅਰ ਕੀਤਾ ਡਾਕਟਰਾਂ ਨੇ, ਤਾਂ ਇਹਨੂੰ ਪੁਲਿਸ ਰਿਮਾਂਡ 'ਚ ਦੇ ਦਿੱਤਾ ਜੀ। ਪੁਲਿਸ ਰਿਮਾਂਡ ਮੇਰੇ ਮੈਕਸੀਮਮ 15 ਦਿਨ ਦੇ, 15 ਦਿਨ ਸੀ ਜਾਂ ਜਿੰਨੀ ਮੈਕਸੀਮਮ ਸੀ ਇਹਨੂੰ ਮਿਲਦੀ ਰਹੀ ਪੁਲਿਸ ਰਿਮਾਂਡ। ਉਹਦੇ ਦੌਰਾਨ ਮੈਂ ਜਦੋਂ ਇਹਨੂੰ ਗੱਲ ਪੁੱਛਦਾ ਸੀਗਾ, ਮੈਂ ਕਿਹਾ ਤੈਨੂੰ ਕੁੱਟਦੇ ਮਾਰਦੇ ਸਨ? ਕਹਿੰਦਾ ਜੀ ਕੁੱਟਦੇ ਮਾਰਦੇ ਜ਼ਿਆਦਾ ਨਹੀਂ ਸਨ, ਪਰ ਜਿੱਥੇ ਜ਼ਖਮ ਸਨ ਉੱਥੇ ਉਂਗਲ ਰੱਖ ਦਿੰਦੇ ਸਨ, ਕਦੀ ਉਂਗਲ ਰੱਖਤੀ, ਕਦੀ ਐਵੇਂ ਹਲੂਣਾ ਜ਼ਿਆਦਾ ਦੇ ਦਿੱਤਾ, ਕਹਿੰਦਾ ਇਸ ਤਰ੍ਹਾਂ ਦੀ ਚੀਜ਼ਾਂ ਕਰਦੇ ਸਨ। ਅਤੇ ਮੈਂ ਕਿਹਾ ਥੱਪੜ ਥੁੱਪੜ ਤਾਂ ਨਹੀਂ ਮਾਰੇ ਤੈਨੂੰ? ਕਹਿੰਦਾ ਜੀ ਉਹ ਤਾਂ ਐਵੇਂ ਮਾਰ ਦਿੰਦੇ ਸਨ, ਅਤੇ ਦਬਕੇ ਦੇਈ ਜਾਣੇ, ਅਤੇ ਉਹ ਤਾਂ ਹੁੰਦਾ ਹੀ ਸੀਗਾ ਜੀ। ਅਤੇ ਮੈਂ ਕਿਹਾ ਅਤੇ ਇਹਦਾ ਫਿਰ ਜੋ ਉਹਨੇ ਮੈਨੂੰ ਦੱਸਦਾ, ਅਤੇ ਮੈਂ ਜਾ ਕੋਰਟ ਵਿੱਚ ਖੜ੍ਹਾ ਹੋ ਕੇ ਜੋ ਮੈਨੂੰ ਕਹਿੰਦਾ ਮੈਂ ਉਹਦਾ ਦੁੱਗਣਾ ਦੱਸ ਦਿੰਦਾ ਬਣਾ ਬਣਾ ਕੇ, ਕਿ ਜੀ ਇਹਦੇ ਵੀ ਹੋਇਆ, ਇਹ ਵੀ ਹੋਇਆ, ਉਹ ਵੀ ਹੋਇਆ। ਪਰ ਤਸ਼ੱਦਦ ਤਾਂ ਹੁੰਦੀ ਹੈ ਨਾ ਜੀ, ਮੈਂ ਦੇਖੀ ਹੋਈ ਹੈ, ਦੇਖੀ ਤਾਂ ਨਹੀਂ, ਮੈਂ ਸੁਣੀ ਤਾਂ ਹੋਈ ਹੈ, ਪੰਜਾਬ ਪੁਲਿਸ ਦੀ ਤਾਂ ਮੈਂ ਬਹੁਤ ਸੁਣੀ ਹੋਈ ਹੈ, ਬਹੁਤ ਸੁਣੀ, ਪੀੜਤ ਆਣ ਕੇ ਦੱਸਦੇ ਆ, ਜਦੋਂ ਮੈਨੂੰ ਆਪ ਆ ਕੇ ਦੱਸਦੇ ਸਨ ਕੀ ਹੋਇਆ ਸਾਡੇ ਨਾਲ, ਉਹ ਤਾਂ ਉਹ ਮੈਨੂੰ ਪਤਾ ਹੈ ਕੀ ਕਰਦੇ ਸਨ, ਬੜੀ ਬਹੁਤ ਬੁਰੀ ਤਰ੍ਹਾਂ ਟ੍ਰੀਟ ਕਰਦੇ ਸਨ ਜੀ। ਪਰ ਹਿਊਮਨ ਰਾਈਟਸ ਕੋਈ ਪਰਵਾਹ ਨਹੀਂ ਸੀ ਕਰਦਾ, ਨਾ ਕਿਸੇ ਕੋਰਟ ਨੇ ਪਰਵਾਹ ਕਰਨੀ, ਨਾ ਕਿਸੇ, ਨਾ ਕੋਈ ਪੋਲੀਟੀਸ਼ੀਅਨ ਖੜ੍ਹਾ ਹੋ ਕੇ ਗੱਲ ਕਰਦਾ ਸੀਗਾ, ਨਾ ਕੋਈ ਹੈ ਅੱਧਾ ਹੀ ਕੋਈ ਨਹੀਂ ਸੀਗਾ ਜੀ। ਕੋਈ ਸੋਸ਼ਲ ਮੀਡੀਆ ਜਾਂ ਕੀ ਕਹਿੰਦੇ ਤੁਸੀਂ ਇਹਨੂੰ, ਸਿਵਲ ਸੁਸਾਇਟੀ, ਕੋਈ ਨਹੀਂ, ਸਿਵਲ ਸੁਸਾਇਟੀ ਉਹ ਸਭ ਚੁੱਪ ਚਾਪ ਕਰਕੇ ਬਹਿ ਗਏ ਸਨ ਜੀ। ਸਰਦਾਰ ਸਾਹਿਬ, ਜਦੋਂ ਇਹ ਕੇਸ ਤੁਰ ਪਿਆ, ਤੁਸੀਂ ਕੇਸ ਹੈਂਡਲ ਕਰ ਲਿਆ, ਵਾਰ ਵਾਰ ਮਿਲਣਾ ਸ਼ੁਰੂ ਹੋ ਗਿਆ, ਕੇਸ ਵਿੱਚ ਫਿਰ ਪਹਿਲਾ ਮੋੜ ਕਿਹੜਾ ਵੱਡਾ ਆਇਆ? ਕੀ ਉਹ ਸਜ਼ਾ ਹੋਣ ਦਾ ਹੀ ਵੱਡਾ ਮੋੜ ਹੈ ਜਾਂ ਉਸ ਤੋਂ ਪਹਿਲਾਂ ਵੀ ਕੁਛ ਵਾਪਰਿਆ ਅਦਾਲਤ 'ਚ? ਨਹੀਂ, ਰੋਜ਼ ਕੁਛ ਨਾ ਕੁਛ ਤਾਂ ਹੁੰਦੇ ਨਾ, ਦੱਸੀ ਨਾ ਜੀ ਅਦਾਲਤਾਂ ਵਿੱਚ। ਦੇਖੋ ਗੱਲ ਇਸ ਤਰ੍ਹਾਂ ਕਿ ਇਹ ਜਿਹੜਾ ਕੇਸ ਹੈ ਨਾ, ਇਹ ਕੇਸ ਆਰਡੀਨਰੀ ਕੇਸ ਤਾਂ ਹੈ ਹੀ ਨਹੀਂ ਸੀਗਾ ਬਿਲਕੁਲ, ਅਤੇ ਥੋੜ੍ਹੀ ਬਹੁਤੀ ਪਬਲਿਕ ਓਪੀਨੀਅਨ, ਰਵੱਈਆ ਜੇਲ੍ਹ ਅਥੋਰਿਟੀਜ਼ ਦਾ, ਰਵੱਈਆ ਗਾਰਡਸ ਦਾ, ਇਹ ਕੋਈ ਬਹੁਤ ਚੰਗਾ ਤਾਂ ਹੁੰਦਾ ਨਹੀਂ, ਹੁੰਦਾ ਨਹੀਂ ਸੀ। ਅਤੇ ਮੈਨੂੰ ਵੀ ਪਤਾ ਸੀ ਮੇਰੇ ਨਾਲ ਹੋਣਾ ਹੈ, ਕੁਛ ਨਾ ਕੁਛ ਧੱਕਾ ਧੁੱਕਾ ਧੱਕਾ ਮੁੱਕੀ ਤਾਂ ਹੋਏਗੀ ਕਿਤੇ ਨਾ ਕਿਤੇ, ਕਿਤੇ ਕਿਤੇ ਨਾ ਕਿਤੇ। ਪਰ ਮੈਨੂੰ, ਮੈਂ ਸੋ ਆਈ ਵਾਜ਼ ਕੁਆਇਟ ਪ੍ਰਪੇਅਰਡ, ਸੋ ਕੋਈ ਅਬਿਊਜ਼ ਕਰ ਦਿੰਦਾ ਸੀ, ਕਿਸੇ ਨੇ ਗਾਲ ਕੱਢ ਦੇਣੀ, ਕਿਸੇ ਨੇ ਕੁਛ ਕਰ ਦੇਣਾ, ਅਤੇ ਮੂਡ ਖਰਾਬ ਕਰਨ ਦੀ ਕੋਸ਼ਿਸ਼ ਕਰਨੀ, ਜਾਂ ਹੁਣ ਜੇਲ੍ਹ ਦੇ ਵਿੱਚ ਜਾਂਦੇ ਆ ਛੋਟਾ ਦਰਵਾਜ਼ਾ, ਉਹਦਾ ਥੋੜ੍ਹਾ ਨੀਵਾਂ ਹੋਣਾ ਪੈਂਦਾ, ਨੀਵਾਂ ਕਰਕੇ ਕਿਸੇ ਦੇ ਪਿੱਛੇ ਧੱਕਾ ਦੇ ਦੇਣਾ, ਡਿੱਗਦੇ ਡਿੱਗਦੇ ਵੱਜ ਜਾਣਾ, ਇਸ ਤਰ੍ਹਾਂ ਦੀ ਨਿੱਕੀ ਨਿੱਕੀ ਚੀਜ਼ਾਂ ਤਾਂ ਹੁੰਦੀਆਂ ਰਹਿੰਦੀਆਂ ਸਨ।
पर कोई तो पर मैं हर वारी खड़ा होकर मैं वापस जवाब जरूर दिता है तुसी वो स्पिरिट च आ जांदे मैं उस मैं लाइंग डाउन मैं कोई नहीं ले आई गल मैं हमेशा रिएक्ट करता हुंदा सी इस तरह ही असं अदालत दे विच सानू कोई क्लाइंट दे नाल मेरे सतवंत दे नाल कोई उच्ची नीवी गल हो जाणी किसी दी असीं रिएक्ट करना माफ़ी तक मैं गवा दिता सीगा सो इट इज़ क्वाइट हाई प्रोफाइल एंड हाई टेंशन टेंस केस सीगा इहदे च ब्लड प्रेशर काफ़ी उच्चे उच्चे रहिंदे सर इस केस विच सानू सुनण वालिआं नूं असीं दस दईए कि सरदार आर एस सोढी साहब जदों ये केस लड़ रहे सन उस समय वकील सन बाद विच यह रिटायर्ड जज वजों साढ़े कोल बैठे हुए आ ये बाद विच भारतीय अदालत दे एक जज बने गल काफ़ी पुरानी आ 35 साल तो वध समा अरसा हो गया वे तां केस दे बारे इन बिन गल्लां याद नहीं रहिंदियां जे तां केस दीआं फाइलां खोल लईए फिर तो सारी गल्लां आ जांदियां सामने इस करके आपां जाणा चाहुंदे आ उस गल ते जदों भाई सतवंत सिंह ते भाई केर सिंह नूं फांसी दी सज़ा सुना दित्ती उस उन्हां दिनां च उह गल आपां छेड़ीए जदों एक केस का केस खत्म होया तो जजमेंट आ गई जजमेंट विच इन्हों कन्विक्ट करता गया दोनों नू कन्विक्शन दोषी करार देता गया हाँ, आम बोली कन्विक्ट हो गया हुण कन्विक्शन तो बाद सुनवाई होनी सी साड़ी सेंटेंस ते कि सज़ा की दिती जाए इस वास्ते ते मैं क्या मैं क्या सतवंत सिंह मैं कि बई हुण इह तां हो गया ते सज़ा पता नहीं हुण की मिलेगी वो कहता सोढी साहब मैं तुहानू पहले दिन का कहना पिया तुसीं एक साल तो घड़ीस के लै गए हो इत्थे वो पहले दे दिंदा जो दे जो देना सी पता नहीं मैं बच किस तरह गया गोलियां तो मैंने ही लगियां सन ते हुण इन्हां छड़ना छुड़ना थोड़ा साडों जो होना है होना ही है उन्हां दे हौसले बिल्कुल बुलंद रहे उन्हां दे हौसले बुलंद सर मेरा ही हौसला टुटे रहिंदा सी मैं कहा यार तेरे नाल तैनूं पता है तेरे नाल होना की है मैंने लगता है कि यार इन पता नहीं लगता पाया होना की है ये बड़ा लापरवाह बेपरवाह या लापरवाह तो ना कहो बेपरवाह तो क्या सकना मैं बिल्कुल ही बेपरवाह है भी बच्चा परवाह ही नहीं करता पाया असं देखो देख ज्यों आई दा सवेर तो लैके शाम तक मगजमारी मार मार के इन्हें समझाने की भी कोशिश करी थी नाल सुनता सही हों कि पे तेरे नाल हूँ सुनता सही तेरे गवाह की कहता पे सुनता सही कहना इन सवाल कहना पूछने पे हैं कहना जी मेरा काम की करा ये की काम है मेरा तुम जो करते पे कर करी जाओ करते करते पे और सो इस तरह वो कोई मैंने लगे नहीं कि उन्होंने कोई शिकस्त हैगी किसी चीज़ की या कोई नहीं मैंने नहीं लगे मैं थोड़ा जहा एक गल सवाल होर पासे लेके जाना चाहना अदालत नहीं तुम पहले मैं कह दौ जो कहता ना कि मैं तेरी हम सज़ा होनी है तेन सज़ा चलो जी सज़ा जो दे वेले असी गए तो बहस बूस की तो जज ने कहा डैथ हैंगिंग अप टू डैथ टिल डैथ जो सज़ा हुई तो मैं एकदम ये वाल देखिया मैं क्या शक्ल तो देखा कोई तो इन्हें फिर मुस्करा के मैं फिर उस तरह मुस्करा के कहना हो गया जी मैं क्या की हो गया यार तेरे पता नहीं हो गई है कहना बस हो गया ना मुकता गया ना जी काम मैं आप मैं सगो मैं इन्ना बुरा लगता पाया कि एक तो मैं केस आ रहा एक तो मैं चलो हार जित तो होंगी है पर फांसी की सज़ा ला दे मेरा अपना क्लाइंट फांसी लग जाए ए भी निके जे मुंडे नूं मेरे तो उन्हें दिल बैठ गया पर ये वाल देख के जो ये मुस्कराया तो मैं उ खड़ा हो गया मैं वाह भी वाह बल्ले छेड़ा बहुत बहुत हाँ हूँ तुम पुछो की पूछना चाहते हो तकरीबन सवाल ही खत्म हो गए बहुत ही बहुत बुलंद चढ़दियाँ कला से जिन्होंने मैं कहना हूँ जो मैं सवेरे कोई पुछता है जो मैं फतेह बुला कोई क्यों जी की हाल चाल है तुहाडा तो मैं भी कहना चढ़दियाँ कला मैं उस मैं मैं यूज़ करना शुरू की चढ़दी कला हूँ तक मैं किन्ने साल हो गए मैं चढ़दी कला कहना सारे कलो
ਸੋਢੀ ਸਾਹਿਬ, ਫਿਰ ਇਹਦਾ ਅਰਥ ਇਹ ਆ ਕਿ ਅਸਲ ਚੜ੍ਹਦੀ ਕਲਾ ਤਾਂ ਉਹੀ ਆ ਕਿ ਜਦੋਂ ਬੰਦੇ ਨੂੰ ਫਾਂਸੀ ਦੀ ਸਜ਼ਾ ਸੁਣਾਤੀ ਜਾਵੇ, ਮੌਤ ਦੀ ਸਜ਼ਾ ਸੁਣਾਤੀ ਜਾਵੇ, ਅਤੇ ਉਸ ਵੇਲੇ ਵੀ ਚੜ੍ਹਦੀ ਕਲਾ 'ਚ ਅਡੋਲ ਰਹਿਣਾ। ਮੈਂ ਹੋਰ ਹੀ ਕਿਸਮ ਦਾ ਆਦਮੀ ਸੀ ਜੀ, ਵਾਕਈ ਰੱਬ ਨੇ ਭੇਜਿਆ ਸੀ। ਮੈਂ ਉਹਨੂੰ ਜਾ ਕੇ ਕਿ ਜਦੋਂ ਇਹ ਤਾਂ ਸਜ਼ਾ ਤਾਂ ਹੋ ਗਈ, ਹੁਣ ਤਾਂ ਹੁਣ ਐਗਜੀਕਿਊਟ ਵੀ ਤਾਂ ਹੋਣੀ ਸੀ। ਅਦਾਲਤ ਦੇ ਵਿੱਚ ਭਾਈ ਸਤਵੰਤ ਸਿੰਘ ਦੇ ਵਕੀਲ ਰਹੇ ਸਰਦਾਰ ਰੁਪਿੰਦਰ ਸਿੰਘ ਸੋਢੀ ਹੁਣਾਂ ਨੇ ਸਾਨੂੰ ਹੁਣ ਤੱਕ ਦੱਸਿਆ ਕਿ ਕਿਵੇਂ ਫਾਂਸੀ ਦੀ ਸਜ਼ਾ ਸੁਣਨ ਤੋਂ ਬਾਅਦ ਭਾਈ ਸਤਵੰਤ ਸਿੰਘ ਉਸ ਚੜ੍ਹਦੀ ਕਲਾ 'ਚ ਰਹੇ ਜਿਹਨੂੰ ਸਾਰੇ ਸਿੱਖ ਰੋਜ਼ ਕਈ ਕਈ ਵਾਰ ਦੁਹਰਾਉਂਦੇ ਆ। ਇਹਨਾਂ ਨੇ ਦੱਸਿਆ ਕਿ ਅਸਲ ਚੜ੍ਹਦੀ ਕਲਾ ਉਹ ਆ। ਸਰਦਾਰ ਸੋਢੀ ਦਾ ਕਹਿਣਾ ਕਿ ਉਸ ਦਿਨ ਤੋਂ ਬਾਅਦ ਮੈਂ ਆਮ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਦਾ ਲਫ਼ਜ਼ ਵਰਤਣਾ ਸ਼ੁਰੂ ਕਰ ਦਿੱਤਾ। ਸੋ ਗੱਲਬਾਤ ਨੂੰ ਆਪਾਂ ਅੱਗੇ ਹੋਰ ਤੋਰਦੇ ਹਾਂ ਕਿ ਤੁਸੀਂ ਜੱਜ ਰਹੇ ਹੋ, ਅਤੇ ਜਦੋਂ ਹੋਰ ਜੁਰਮਾਂ ਦੇ ਵਿੱਚ ਕੋਈ ਤੁਹਾਡੇ ਸਾਹਮਣੇ ਇਨਸਾਨ ਖੜ੍ਹਾ ਹੋਵੇ, ਕੋਈ ਗੰਭੀਰ ਅਪਰਾਧ ਕੀਤਾ ਹੋਵੇ, ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ, ਭਾਈ ਕੇਅਰ ਸਿੰਘ ਹੁਣਾਂ ਨੇ ਤਾਂ ਸਿੱਖ ਇਤਿਹਾਸ ਦੁਹਰਾਇਆ ਅਤੇ ਉਸ ਦਾ ਹਿੱਸਾ ਬਣੇ। ਜਿਹੜੇ ਆਮ ਅਪਰਾਧੀ ਕੋਈ ਹੋਰਾਂ ਕੇਸਾਂ 'ਚ ਹੁੰਦੇ ਆ, ਕਿਸੇ ਨੇ ਕੋਈ ਚੋਰੀ ਕੀਤੀ, ਕਤਲ ਕੀਤਾ, ਕੁਛ ਹੋਰ ਕੀਤਾ, ਜਦੋਂ ਸਜ਼ਾ ਆਉਣ ਲੱਗਦੀ ਆ ਅਤੇ ਉਸ ਅਪਰਾਧ ਕਰਨ ਵਾਲੇ ਦਾ ਜਦੋਂ ਸਜ਼ਾ ਪਤਾ ਲੱਗ ਗਿਆ ਕਿ ਵਾਕਿਆ ਨੇ ਕੀਤੀ ਆ, ਸਾਬਤ ਹੋ ਗਈ, ਚਿਹਰਾ ਕੀ ਹੁੰਦਾ, ਉਹ ਚਿਹਰਾ ਦੱਸੋ। ਆਮ ਤੌਰ 'ਤੇ ਜਿਹਨੂੰ ਕਹਿੰਦੇ ਨੇ ਸ਼ੌਕ, ਸ਼ੌਕ ਵਿੱਚ ਚਲੇ ਜਾਂਦਾ ਬੰਦਾ ਉਸ ਵੇਲੇ ਜਦੋਂ ਹੋਇਆ ਨਾ, ਅਤੇ ਹਲਕਾ ਜਿਹਾ ਨਾ ਰੰਗ ਬਦਲ ਜਾਂਦਾ ਮੂੰਹ ਦਾ, ਡਾਕਟਰੀ ਬੋਲੀਆਂ ਸਰ ਬੀ ਪੀ ਲੋਅ ਹੋ ਜਾਂਦਾ ਡਰ ਦੇ ਨਾਲ, ਪਤਾ ਬੀ ਪੀ ਹੁੰਦਾ, ਬੀ ਪੀ ਲੋਅ ਹੀ ਹੁੰਦਾ ਹੋਣਾ, ਕਿ ਰੰਗ ਤੋਂ ਜਿਹਦਾ ਰੰਗ ਉੱਡ ਜਾਣਾ ਕਹਿੰਦੇ ਨੇ ਨਾ ਜਰਦ, ਉਹ ਤਕਰੀਬਨ ਹੋ ਜਾਂਦਾ। ਅਤੇ ਫਿਰ 10-15-20 ਮਿੰਟ ਤੋਂ ਬਾਅਦ ਫਿਰ ਉਹਨੂੰ ਮਹਿਸੂਸ ਹੁੰਦਾ ਹੋਇਆ ਕੀ ਮੇਰੇ ਨਾਲ, ਫਿਰ ਉਹਦੀ ਰਿਐਕਸ਼ਨ ਅਲੱਗ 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 ਰਿਐਕਸ਼ਨ ਹੁੰਦੀਆਂ ਨੇ। ਪਰ ਹਾਂ, ਸਜ਼ਾ ਕੱਟਣੀ, ਸਜ਼ਾ ਇਸ ਤਰ੍ਹਾਂ ਦੀ ਸਜ਼ਾ ਸੁਣਨੀ ਕਿ ਜੀ ਮੈਨੂੰ ਹੁਣ ਇਹਨੇ ਫਾਂਸੀ ਲਾ ਦੇਣਾ, ਬਹੁਤ ਹੀ ਵੱਡਾ ਦਲੇਰ ਦਿਲ ਵਾਲਾ ਹੋਏਗਾ ਜਿਹੜਾ ਤਰੀ 'ਤੇ ਆਪਣੀ ਜਾਨ ਰੱਖ ਕੇ ਗਿਆ ਹੋਏ ਜੀ। ਮੈਂ ਇੱਕ ਇਸ ਤੋਂ ਥੋੜ੍ਹਾ ਵੱਖਰਾ ਦੇ ਨਾਲ ਜੁੜਦਾ ਹੀ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਭਾਈ ਕੇਅਰ ਸਿੰਘ ਨੂੰ ਮਿਲਿਆ ਕਰਦੇ ਸਨ? ਹਾਂ, ਦੋਨੋਂ ਹੁੰਦੇ ਸਨ ਜੀ। ਕੇਅਰ ਸਿੰਘ ਬੜੇ ਬੜੇ ਸ਼ਾਂਤ ਸੁਭਾਅ ਦਾ ਸੀਗਾ, ਬਹੁਤ ਹੀ ਸ਼ਾਂਤ ਸੁਭਾਅ। ਉਹਨੇ ਰਫਲ ਨਹੀਂ ਸੀ ਹੁੰਦਾ। ਸਤਵੰਤ ਸਿੰਘ ਜਿਹੜਾ ਸੀ, ਇਹ ਰਫਲ ਤਾਂ ਨਹੀਂ ਪਰ ਇਹ ਇੰਨਾ ਸ਼ਾਂਤ ਸੁਭਾਅ ਨਹੀਂ ਸੀਗਾ ਇਹਦਾ। ਨੌਜਵਾਨ ਲੋਕ ਹੋਣ ਨੌਜਵਾਨ ਹੀ ਖੂਨ ਸੀਗਾ ਇਹਦੇ ਵਿੱਚ, ਅਤੇ ਪਰ ਉਹ ਜਿਹੜਾ ਸੀ ਉਹ ਮੈਨੂੰ ਲੱਗਦਾ ਸੰਤ ਸੁਭਾਅ ਹੈ, ਬਿਲਕੁਲ ਹੀ ਸੰਤ ਸੁਭਾਅ ਵਿਚਾਰੇ ਨੇ। ਮੈਂ ਕਦੀ ਵੀ ਨਹੀਂ ਦੇਖਿਆ ਉਹਨੂੰ ਕ੍ਰਿਟੀਸਾਈਜ਼ ਕਰਦਿਆਂ ਜਾਂ ਇਹ ਕਹਿੰਦਿਆਂ ਕਿ ਜੀ ਇਹ ਗਲਤ ਹੋਇਆ ਜੀ, ਇਹ ਮੈਂ ਕਦੀ ਸੁਣਿਆ ਹੀ ਨਹੀਂ ਉਸ ਆਦਮੀ ਨੂੰ ਕੰਪਲੇਂਟ ਕਰਦਿਆਂ। ਹਾਂ, ਉਹਨੂੰ ਵੀ ਬੜਾ ਕੁੱਟਿਆ, ਕੱਟਿਆ, ਮਾਰਿਆ, ਖੁਦ ਸਭ ਕੁਛ ਹੋਣਾ, ਪਰ ਉਹਨੇ ਕਦੀ ਕੰਪਲੇਨ ਹੀ ਨਹੀਂ ਕੀਤਾ। ਸਾਡੇ ਸੁਣਨ ਵਾਲਿਆਂ ਨੂੰ ਇਹ ਸੁਣਨਾ ਬਹੁਤ ਚੰਗਾ ਲੱਗੂਗਾ, ਜਿਹੜੇ ਆਪਣੀ ਕੌਮ ਦੇ ਸ਼ਹੀਦਾਂ ਨੂੰ ਜਾਂ ਵੱਡੇ ਜਿਹੜੇ ਮਹਾਮਾਨਵ ਹੋਏ ਆ ਉਹਨਾਂ ਨੂੰ ਪ੍ਰੇਮ ਕਰਦੇ ਆ, ਜਿਹੜੇ ਸਿੱਖ ਇਤਿਹਾਸ ਦਾ ਹਿੱਸਾ ਬਣੇ ਆ। ਸਰਦਾਰ ਆਰ ਐੱਸ ਸੋਢੀ ਦੀ ਖੁਸ਼ਨਸੀਬੀ ਆ, ਇਹਨਾਂ ਦੇ ਕੋਲ ਬਹਿ ਕੇ ਮੈਂ ਕਹਿ ਰਿਹਾ ਕਿ ਇਹਨਾਂ ਨੇ ਉਹ ਚਿਹਰੇ ਲਾਗੂ ਹੋ ਕੇ ਮਾਣੇ ਆ, ਭਾਈ ਸਤਵੰਤ ਸਿੰਘ ਅਤੇ ਭਾਈ ਕੇਅਰ ਸਿੰਘ। ਭਾਈ ਸਤਵੰਤ ਸਿੰਘ ਦੀ ਜਿਹੜੀ ਗੱਲ ਕਹੀ ਕਿ ਉਹ ਕਿਸ ਤਰੀਕੇ ਦੇ ਐਕਸਟ੍ਰੀਮ ਹੱਦ ਦੇ ਦਲੇਰ, ਕਿ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਤਾਂ ਉਹ ਕਹਿੰਦੇ ਜੀ ਹਾਂਜੀ ਮੋਗੀ ਗੱਲ। ਅਤੇ ਭਾਈ ਕੇਅਰ ਸਿੰਘ ਦੀ ਗੱਲ ਕਰਦੇ ਹਾਂ, ਸਰਦਾਰ ਸੋਢੀ ਦਾ ਕਹਿਣਾ ਕਿ ਭਾਈ ਕੇਅਰ ਸਿੰਘ ਇੱਕ ਸੰਤ ਸੁਭਾਅ, ਕਿਸੇ ਵੀ ਗੱਲ ਦਾ ਕੋਈ ਰੰਜ ਨਹੀਂ, ਕੋਈ ਕੰਪਲੇਨ ਨਹੀਂ ਕਿਸੇ ਕਿਸਮ ਦੀ, ਨੋ ਕੰਪਲੇਨ। ਅਤੇ ਸੁਣਨ ਵਾਲਿਆਂ ਨੂੰ ਦੱਸ ਦਈਏ ਕਿ ਇੰਦਰਾ ਕੇਸ ਦੇ ਵਿੱਚ ਭਾਈ ਬੇਅੰਤ ਸਿੰਘ ਮੌਕੇ 'ਤੇ ਹੀ 31 ਅਕਤੂਬਰ 1984 ਨੂੰ ITBP ਦੀ ਫੋਰਸ ਵੱਲੋਂ ਮੌਕੇ 'ਤੇ ਸ਼ਹੀਦ ਕਰ ਦਿੱਤੇ ਗਏ ਸਨ, ਅਤੇ ਭਾਈ ਸਤਵੰਤ ਸਿੰਘ ਗੰਭੀਰ ਜ਼ਖਮੀ ਕੀਤੇ ਗਏ, ਅਤੇ ਇਸ ਕੇਸ ਦੇ ਵਿੱਚ ਭਾਈ ਕੇਅਰ ਸਿੰਘ ਵੀ ਨਾਲ ਇਨਵੋਲਵ ਕਰਕੇ ਕੌਨਸੀਪਰੇਸੀ ਦੇ ਕੇਸ ਦੇ ਵਿੱਚ ਉਹਨਾਂ ਨੂੰ ਵੀ ਫਾਂਸੀ ਭਾਈ ਸਤਵੰਤ ਸਿੰਘ ਦੇ ਨਾਲ ਹੀ ਦੇ ਦਿੱਤੀ ਗਈ। ਜਦੋਂ ਫਾਂਸੀ ਸੁਣਾਈ ਗਈ, ਤੁਸੀਂ ਉਹ ਅਦਾਲਤ ਵਾਲੀ ਗੱਲ ਤਾਂ ਦੱਸ ਦਿੱਤੀ, ਉਸ ਤੋਂ ਬਾਅਦ ਫਿਰ ਅਗਲੀ ਚਾਰਾਜੋਈ ਕੀ ਸੀ ਕਿ ਫਾਂਸੀ ਤੜਵਾਉਣੀ, ਫਾਂਸੀ ਰੁਕਵਾਉਣੀ ਕਿਵੇਂ?
ਹੁਣ ਇਸ ਤੋਂ ਫਾਂਸੀ ਤੋਂ ਹੋ ਗਈ, ਫਿਰ ਅਪੀਲਾਂ ਅਪੀਲਸ ਹੁੰਦੀਆਂ ਨੇ, ਅਸੀਂ ਅਸੀਂ ਹਾਈ ਕੋਰਟ ਵਿੱਚ ਅਪੀਲ ਵੀ ਕਰਤੀ, ਉੱਥੇ ਵੀ ਅਸੀਂ ਲੜਦੇ ਰਹੇ। ਪਰ ਉੱਥੇ ਇਹ ਸੀਗਾ ਕਿ ਸਤਵੰਤ ਸਿੰਘ ਉੱਥੇ ਨਹੀਂ ਸੀ ਆਉਂਦਾ ਹੁੰਦਾ, ਹਾਈ ਕੋਰਟ ਵਿੱਚ ਮੁਲਜ਼ਮ ਆਉਂਦਾ ਹੀ ਨਹੀਂ ਹੈ, ਵਕੀਲ ਹੀ ਲੜਦੇ ਰਹਿੰਦੇ ਨੇ। ਅਸੀਂ ਹਾਈ ਕੋਰਟ ਗਏ, ਹਾਈ ਕੋਰਟ 'ਚੋਂ ਅਸੀਂ ਹਾਰੇ, ਫਿਰ ਅਸੀਂ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਵਿੱਚ ਇੱਕ ਬਰੀ ਹੋ ਗਿਆ, ਸਰਦਾਰ ਬਲਬੀਰ ਸਿੰਘ, ਬਲਬੀਰ ਸਿੰਘ ਬਰੀ ਹੋ ਗਿਆ ਜੀ। ਇਹਨਾਂ ਦੋਨਾਂ ਨੂੰ ਉਹਨਾਂ ਨੇ ਵੀ ਬਹਾਲ ਰੱਖੀ, ਸਜ਼ਾ ਵੀ ਬਹਾਲ ਰੱਖੀ ਅਤੇ ਕਨਵਿਕਸ਼ਨ ਅਤੇ ਸਜ਼ਾ ਦੋਨੋਂ ਬਹਾਲ ਰੱਖੀਆਂ। ਫਿਰ ਮੈਨੂੰ ਯਾਦ, ਦਿਨ ਮੈਨੂੰ ਯਾਦ ਨਹੀਂ, ਪਰ ਸਵੇਰੇ ਸਵੇਰੇ 4 ਵਜੇ ਦੀ ਗੱਲ ਹੋਣੀ, ਸਾਢੇ ਨਹੀਂ 2 ਜਾਂ 2:30 ਵਜੇ 3 ਵਜੇ ਦੀ ਗੱਲ ਹੋਣੀ ਹੈ, ਇੱਥੇ ਹੀ ਬਾਹਰ ਦਰਵਾਜ਼ਾ ਖਟਖੜਾ, ਨਹੀਂ 2 ਦਿਨ ਪਹਿਲਾਂ, 2-3 ਇੱਕ ਦਿਨ ਪਹਿਲਾਂ, ਹਾਂ 1 ਦਿਨ ਪਹਿਲਾਂ ਮੇਰੇ ਕੋਲ ਇੱਥੇ ਹੀ ਸਵੇਰੇ ਸਵੇਰੇ ਤਰਲੋਕ ਸਿੰਘ ਜੀ ਆ ਗਏ ਕਿ ਜੀ ਉਹ ਫਾਂਸੀ ਤਾਂ ਹੋ ਜਾਣੀ ਜੀ, ਕੱਲ੍ਹ ਪਰਸੋਂ 'ਚ ਅਸੀਂ ਮੁਲਾਕਾਤ ਕਰਨੀ ਹੈ। ਮੈਂ ਕਿਹਾ ਹਾਂ ਚਲੋ ਮੁਲਾਕਾਤ ਕਰੀਏ, ਲਾਸਟ ਮੁਲਾਕਾਤ ਕਰਨੀ ਸੀ। ਲਾਸਟ ਮੁਲਾਕਾਤ ਸੀ, ਅਸੀਂ ਦੁਪਹਿਰੇ ਪਹੁੰਚ ਗਏ ਉੱਥੇ ਜੇਲ੍ਹ ਦੇ ਵਿੱਚ, ਅਤੇ ਸ਼ਾਮ ਤੱਕ ਅਸੀਂ ਉੱਥੇ ਹੀ ਰਹੇ। ਅਤੇ ਤਰਲੋਕ ਸਿੰਘ ਜੀ ਸਰ, ਇਹਨਾਂ ਦਾ ਇੱਕ ਬੰਦਾ ਸਰ ਹਰਜਿੰਦਰ ਸਿੰਘ ਜੀ, ਬਈ ਜੋ ਉਹਨੇ ਪਿਆਰ ਦਿੱਤਾ ਨਾ, ਜਾਂ ਜੋ ਉਹਨੇ ਕੈ ਪੈਰਵੀ ਕੀਤੀ ਉਸ ਆਦਮੀ ਨੇ, ਮੈਂ ਦਾਤ ਦਿੰਦਾ ਉਸ ਆਦਮੀ ਨੂੰ। ਉਹ ਮੈਨੂੰ ਹੁਣ ਵੀ ਕਦੀ ਵੀ ਜਿੱਥੇ ਵੀ ਜਦੋਂ ਵੀ ਮਿਲਦਾ ਤਾਂ ਅਸੀਂ ਥੋੜ੍ਹਾ ਬਹੁਤਾ ਬੈਠ ਕੇ ਆਪਸ ਵਿੱਚ ਗੱਲ ਵੀ ਕਰ ਲੈਂਦੇ, ਮੈਨੂੰ ਸਾਰਾ ਹੀ ਯਾਦ ਆ ਜਾਂਦਾ ਜਦੋਂ ਮੈਨੂੰ ਉਹਦੇ ਨਾਲ ਮਿਲਦਾ। ਉਹ ਹਰ ਪਲ ਪਲ ਨਾਲ ਰਿਹਾ ਸਤਵੰਤ ਸਿੰਘ ਦੇ ਦੋਸਤ, ਦੋਸਤ ਮੈਨੂੰ ਤਾਂ ਰਿਸ਼ਤੇਦਾਰ ਲੱਗਦਾ ਸੀਗਾ। ਮੈਂ ਸੋਚਿਆ ਸੀ ਕਿ ਇਹ ਤਾਂ ਭਰਾ ਹੈ ਜਾਂ ਰਿਸ਼ਤੇਦਾਰ ਹੈ, ਉਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਦੋਸਤ ਹੈ ਫਲਾਣ ਹੈ ਉਹ। ਤਾਂ ਮੈਨੂੰ ਤਾਂ ਤਰਲੋਕ ਸਿੰਘ ਨੇ ਕਹਿੰਦਾ ਜੀ ਮੇਰਾ ਮੁੰਡਾ, ਇਹ ਮੇਰਾ ਮੁੰਡਾ, ਮੈਂ ਤਾਂ ਇੰਟਰੋਡਿਊਸ ਹੀ ਮੁੰਡਾ ਕਰਕੇ ਹੋਈ ਸੀ। ਮੈਂ ਕਿਹਾ ਠੀਕ ਹੈ ਜੀ। ਅਤੇ ਉਹ ਅਸੀਂ ਉਹ ਵੀ ਉੱਥੇ ਹੀ ਸਾਡੇ ਮੇਰਾ ਖਿਆਲ ਹੈ ਲਾਸਟ ਮੁਲਾਕਾਤ, ਪਹਿਲਾਂ ਤਾਂ ਮੇਰੀ ਹੋਈ। ਮੈਂ ਜਾ ਕੇ ਉਹਨੂੰ ਸਮਝਾਇਆ ਕਿ ਬਈ ਤੈਨੂੰ ਹੁਣ ਇਹ ਹੋਣ ਵਾਲਾ ਤੇਰੇ ਨਾਲ, ਅਤੇ ਤੂੰ ਕੁਛ ਕਹਿਣਾ ਚਾਹੁੰਦਾ। ਮੈਂ ਕਿਹਾ ਤੂੰ ਦੱਸ ਮੈਨੂੰ ਜੋ ਕੁਛ ਕਹਿਣਾ ਚਾਹੁੰਦਾ ਤਾਂ ਮੈਂ ਤੇਰਾ ਲਾਸਟ ਕਿਹਾ ਮੈਂ ਸੰਗਤ ਨੂੰ ਸੁਣਾ ਦਿਆਂਗਾ, ਦੇ ਕਹਿ ਦਿਆਂਗਾ, ਜੋ ਤੂੰ ਕਹਿਣਾ ਚਾਹੁੰਦਾ ਦੱਸ ਦੇ। ਉਹਨੇ ਜੀ ਮੈਨੂੰ ਕਹਿੰਦਾ ਜੀ ਪਹਿਲਾਂ ਤਾਂ ਧੰਨਵਾਦ, ਤੈਨੂੰ ਧੰਨਵਾਦ ਤਾਂ ਖੈਰ ਕਰਦਾ ਸੀ ਵਿਚਾਰਾ, ਪਰ ਧੰਨਵਾਦ ਕਰਦਾ ਰਿਹਾ। ਮੈਂ ਕਿਹਾ ਯਾਰ ਇਹ ਛੱਡ ਦੇ, ਧੰਨਵਾਦ ਤਾਂ ਮੈਂ ਕਹਿੰਦਾ ਨਹੀਂ, ਤੇ ਇਹ ਕੋਈ ਤੇਰੀ ਤਾਂ ਮੈਂ ਤਾਂ ਕੋਈ ਧੰਨਵਾਦ ਨਹੀਂ ਕੀਤਾ, ਅਤੇ ਇਹ ਤੇਰੇ 'ਤੇ ਕੋਈ ਨਹੀਂ ਕੀਤਾ, ਸਗੋਂ ਤੂੰ ਕੀਤਾ ਮੇਰੇ 'ਤੇ, ਅਤੇ ਕਿ ਮੈਨੂੰ ਇਸਟੈਬਲਿਸ਼ ਕਰ ਦਿੱਤਾ ਤੂੰ ਵਕੀਲ ਦਾ, ਮੈਂ ਇਸਟੈਬਲਿਸ਼ ਹੋ ਗਿਆ ਵਕੀਲ। ਕਿੱਥੇ ਮੈਂ ਰੜਕਣਾ ਸੀ ਕਿ 20 ਸਾਲ ਹੋਰ ਮੈਂ ਰੜਕਦਾ, ਕੋਈ ਮੈਨੂੰ ਜਾਣਦਾ ਨਹੀਂ ਸੀਗਾ, ਤੂੰ ਮੈਨੂੰ ਇਸਟੈਬਲਿਸ਼ ਕਰਤਾ, ਮੇਰਾ ਧੰਨਵਾਦ ਲੈ ਲੈ, ਤੇਰੀ ਤਾਂ ਜਾਣ ਜਾਂਦੀ ਪਈ, ਪਰ ਮੈਂ ਬਣ ਗਿਆ ਇਹ ਦੇਖ। ਕਹਿੰਦਾ ਨਹੀਂ ਜੀ ਨਹੀਂ, ਤਾਂ ਚਲੋ ਜੀ ਇਸ ਤਰ੍ਹਾਂ ਨਾ ਕਹੋ ਜੀ, ਫਿਰ ਚਲੋ। ਕਹਿੰਦਾ ਬਾਕੀ ਜੀ ਇਹ ਹੈ ਕਿ ਰੱਬ ਨੇ ਬੜੀ ਮਿਹਰ ਕੀਤੀ ਮੇਰੇ 'ਤੇ, ਅਤੇ ਇਹ ਅਤੇ ਜਦੋਂ ਜਦੋਂ ਵੀ ਅਕਾਲ ਪੁਰਖ 'ਤੇ ਜਾਂ ਅਕਾਲ ਤਖ਼ਤ 'ਤੇ ਹਮਲਾ ਹੋਏ ਜਾਂ ਕੋਈ ਬੇਅਦਬੀ ਹੋਏ, ਰੱਬਾ ਮੈਨੂੰ ਜ਼ਰੂਰ ਪੈਦਾ ਕਰੀ। ਹਾਂ ਫਿਰ ਉਹਨੇ ਕਿਹਾ ਕਿ ਜੀ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ ਤੁਸੀਂ ਸੌਂਪ ਕੇ ਕਿਹਾ। ਮੈਂ ਉਹੀ ਉਹ ਚੀਜ਼ ਆ ਕੇ ਤਰਲੋਕ ਸਿੰਘ ਨੂੰ ਦੱਸੀ ਬਾਹਰ। ਅਸੀਂ ਗੱਡੀ 'ਚ ਸੀ, ਮੇਰੀ ਗੱਡੀ 'ਚ ਬੈਠੇ ਸਨ ਸਾਰੇ ਜਣੇ, ਅਸੀਂ ਗੱਡੀ 'ਚ ਬਹਿ ਕੇ ਤਰਲੋਕ ਸਿੰਘ ਜੀ ਤੁਸੀਂ ਮਿਲੇ ਆਓ, ਮੈਨੂੰ ਤਾਂ ਉਹਨੇ ਇਹ ਕਿਹਾ ਜੇ ਤੁਸੀਂ ਠੀਕ ਸਮਝਿਓ ਪਹਿਲਾਂ ਮਿਲ ਕੇ ਆਓ ਫਿਰ ਗੱਲ ਕਰਾਂਗੇ। ਉਹ ਗਏ ਮਿਲਣ ਵਾਸਤੇ, ਉਸ ਤੋਂ ਬਾਅਦ ਸ਼ਾਇਦ ਉਹਨਾਂ ਦੀ ਮਾਤਾ ਗਈ, ਅਤੇ ਮੇਰਾ ਖਿਆਲ ਹਰਜਿੰਦਰ ਸਿੰਘ ਵੀ ਗਿਆ ਸੀ, ਮੈਨੂੰ ਲੱਗਦਾ ਹੈ ਜ਼ਰੂਰ ਗਏ ਸਨ। ਹਾਂ ਹਰਜਿੰਦਰ ਸਿੰਘ ਵੀ ਸ਼ਾਇਦ ਗਿਆ ਸਨ, ਅਤੇ ਬਾਹਰ ਆ ਕੇ ਹੋ ਗਿਆ ਜੋ ਮੁਲਾਕਾਤ ਹੋਈ, ਅਤੇ ਅਸੀਂ
ਨਹੀਂ ਰਾਜਾ ਹੋ ਗਿਆ ਸੀਗਾ, ਅਸੀਂ ਬੈਠੇ ਉੱਥੇ ਗੱਡੀ 'ਚ ਅਤੇ ਮਾਤਾ ਵਿਚਾਰੀ ਮਾਤਾ ਮਾਈ ਚਲੋ ਸੱਤ ਵੀ ਆਪਣਾ ਤਰਲੋਕ ਸਿੰਘ ਮੇਰੇ ਤਕੜਾ ਆਦਮੀ ਸੀਗਾ, ਦਿਲ ਰੱਖਦਿਆ ਸੀ ਉਹ, ਇਹਨੇ ਆਪਾਂ ਟਾਇਆ ਨਹੀਂ ਦਿਲ, ਅਤੇ ਮੈਂ ਆ ਕੇ ਦੱਸਿਆ ਕਿ ਵੀ ਤਰਲੋਕ ਸਿੰਘ ਜੀ ਇਸ ਤਰ੍ਹਾਂ ਹੈ, ਤੂੰ ਦੱਸੋ ਜੇ ਤੁਸੀਂ ਠੀਕ ਸਮਝੋ ਅਤੇ ਅਸੀਂ ਦੱਸ ਦਿੰਦੇ ਹਾਂ ਪ੍ਰੈਸ ਨੂੰ, ਨਾਲ ਬੈਠੇ ਨੇ ਕੀ ਹੋਇਆ ਪੁੱਛੀ ਜਾਂਦੇ ਪਏ ਨੇ, ਦੱਸ ਦਿੰਦੇ ਹਾਂ ਫਿਰ, ਪਰ ਜੇ ਤੁਸੀਂ ਠੀਕ ਸਮਝੋ ਪਈ ਵੀ ਉਹਨੇ ਇਹ ਮੈਨੂੰ ਤਾਂ ਇਹਨੇ ਇਹ ਕਿਹਾ, ਤੁਹਾਨੂੰ ਕੁਝ ਅਲੱਗ ਅਲੱਗ ਕਿਹਾ ਹੋਇਆ ਤਾਂ ਤਾਂ ਹੋਰ ਦੱਸੋ, ਕਹਿੰਦੇ ਨਹੀਂ ਜੀ ਇਹੀਓ ਠੀਕ ਹੈ, ਤੁਸੀਂ ਜੋ ਕਿਹਾ ਇਹੀਓ ਕਿਹਾ ਸੀਗਾ, ਅਤੇ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਉਹਨੇ ਇਹੀ ਓ ਕਿਹਾ, ਅਤੇ ਮੈਂ ਕਿਹਾ ਫਿਰ ਠੀਕ ਹੈ ਅਸੀਂ ਜੋ ਸ਼ਹੀਦ ਦੇ ਆਖਰੀ ਬੋਲ, ਹਾਂ ਲਾਸਟ ਵਰਡਸ ਨੇ ਜਿਹੜੇ ਅਸੀਂ ਦੱਸ ਦਿੰਦੇ ਹਾਂ, ਉਹ ਫਿਰ ਅਸੀਂ ਉੱਥੇ ਪ੍ਰੈਸ ਵਾਲੇ ਖੜ੍ਹੇ ਸਨ, ਅਤੇ ਮੈਂ ਉਹਨੂੰ ਦੱਸਦਾ ਮੈਂ ਕਿਹਾ ਜੀ ਇਹ ਲਾਸਟ ਸਾਡੀ ਲਾਸਟ ਮੂਮੈਂਟ ਸਾਡਾ ਇਸ ਤਰ੍ਹਾਂ ਹੈ, ਬਾਕੀ ਤਾਂ ਦੇਖਾਂਗੇ, ਅਤੇ ਇਹ ਇਸ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਸ਼ਾਇਦ ਗੁਰਦੁਆਰੇ ਛੱਡਿਆ ਜੇ ਕਿਤੇ ਛੱਡਿਆ, ਅਤੇ ਮੈਂ ਫਿਰ ਘਰ ਆ ਗਿਆ ਜੀ। ਨੈਕਸਟ ਡੇ ਜਿੱਥੇ ਮੈਨੂੰ ਦੱਸਿਆ ਕਿ ਇਹ ਮੈਂ ਤਾਂ ਉੱਥੇ ਨਹੀਂ ਸੀਗਾ, ਤਿਉਹਾਰ ਜੇਲ੍ਹ ਮੈਂ ਨਹੀਂ ਗਿਆ ਜਦੋਂ ਇਹਨਾਂ ਨੂੰ ਫਾਂਸੀ ਲੱਗਣੀ ਹੈ, ਪਰ ਤਰਲੋਕ ਸਿੰਘ ਪਹੁੰਚ ਗਿਆ, ਤਰਲੋਕ ਸਿੰਘ ਪਹੁੰਚ ਗਿਆ, ਉਹਦੀ ਮਾਂ ਵੀ ਪਹੁੰਚ ਗਈ, ਹਰਜਿੰਦਰ ਸਿੰਘ ਤਾਂ ਨਾਲ ਹੀ ਹੁੰਦਾ ਸੀਗਾ, ਇਹ ਵੀ ਨਾਲ ਸਨ, ਇਹ ਵੀ ਉੱਥੇ ਪਹੁੰਚ ਗਏ। ਉੱਥੇ ਮੈਂ ਇਹੀਓ ਸੁਣਿਆ ਕਿ ਜਦੋਂ ਫਾਂਸੀ ਫੁਂਸੀ ਲੱਗ ਗਈ ਹੈ ਅਤੇ ਇਹਨਾਂ ਨੇ ਨਾਰੇ ਨੂਰੇ ਲਾਏ ਆਪਣੇ ਤਰਲੋਕ ਸਿੰਘ ਨੇ ਜੀ ਘਰੇ ਲਾਉਂਦੇ ਬਾਹਰ ਆਏ, ਹਾਂ ਉਹ ਬਾਹਰ ਦਿਲ ਦਾ ਤਾਂ ਬਾਹਰ ਕੱਢਣਾ ਹੀ ਸੀ ਨਾ ਕਿਸੇ ਕਿਤੇ ਜੀ, ਫਿਰ ਇਹ ਜਿਹੜਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਅਤੇ ਬੜੇ ਬੜੇ ਸੋਹਣੇ ਹਾਲ, ਬਹੁਤ ਹੀ ਵੱਡਾ ਵਧੀਆ ਨਾਰਾ ਜੀ, ਜਿੱਦਾਂ ਮਰਜ਼ੀ ਆਪਣਾ ਬਾਹਰ ਕੱਢ ਲਓ ਦਿਲ ਦਾ, ਅਤੇ ਤੁਹਾਡੀਆਂ ਭਾਵਨਾਵਾਂ ਇੱਕ ਮਿੱਕ ਹੋ ਜਾਂਦੀਆਂ ਆਹ ਜੀ। ਫਿਰ ਮੇਰੇ ਕੋਲ ਆਏ ਉਸ ਤੋਂ ਬਾਅਦ ਕਿ ਜੀ ਹੁਣ ਮੈਂ ਕਿਹਾ ਅਸਤੀਆਂ ਲੈਂਦੇ ਹਾਂ, ਲਓ ਜੀ ਅਸਤੀਆਂ ਲੈਣ ਵਾਸਤੇ ਕਿੰਨਾ ਬਵਾਲ ਸ਼ੁਰੂ ਹੋ ਗਿਆ, ਨਦੇੜੀਆਂ ਨੇ ਜੀ, ਅਸੀਂ ਕਿਹਾ ਅਸਤੀਆਂ ਤਾਂ ਹੋਏ ਪਹਿਲਾਂ ਬੰਦਾ ਤਾਂ ਦਿਓ ਸਾਨੂੰ, ਲਾਸ਼ ਤਾਂ ਦਿਓ, ਦੇਹ ਤਾਂ ਸਾਨੂੰ ਦਿਓ, ਦੇਹ ਤਾਂ ਸਾਡੀ ਹੁਣ ਹੋ ਗਈ ਨਾ, ਇਹ ਗੱਲਾਂ ਕਿੱਥੇ ਹੋ ਰਹੀਆਂ ਸਨ? ਇਹ ਸੀ ਜੀ ਐਡਮਿਨਿਸਟ੍ਰੇਸ਼ਨ ਨਾਲ ਜੀ, ਅਸੀਂ ਪਟੀਸ਼ਨ ਫਾਇਲ ਪਾਤੀ ਸੁਪਰੀਮ ਕੋਰਟ ਕਿ ਸਾਨੂੰ ਦੇਹ ਤਾਂ ਦਿਓ, ਅਸੀਂ ਲਾਸਟ ਰਾਈਟਸ ਕਰਨੇ ਨੇ, ਸਿੱਖੀ ਦੇ ਲਾਸਟ ਰਾਈਟਸ ਹੋਣੇ ਚਾਹੀਦੇ ਸਾਡੇ, ਸੁਪਰੀਮ ਕੋਰਟ ਨੇ ਨੋਟਿਸ ਇਸ਼ੂ ਕੀਤਾ ਅਤੇ ਨਾਲ ਕਹਿਤਾ ਕਿ ਜੀ ਸਟੇਟਸ ਕੋ ਹੋਏ, ਤੁਸੀਂ ਸਾੜਨੀ ਨਹੀਂ ਲਾਸ਼, ਚਲੋ ਅਸੀਂ ਬਣ ਗਏ ਸਟੇਟਸ ਕੋ ਆਏ, ਆਉਣ ਉਹ ਆਉਣ ਤੋਂ ਪਹਿਲਾਂ ਫਟਾਫਟ ਜੀ ਉਹਨਾਂ ਨੇ ਕੋਰਟ ਦਾ ਔਡਰ ਦੇ ਤੋਹੀਨ ਕਰਕੇ ਉਹਨਾਂ ਨੇ ਉੱਥੇ ਸੰਸਕਾਰ ਕਰਤਾ, ਜੇਲ੍ਹ ਦੇ ਅੰਦਰ ਹੀ, ਜੇਲ੍ਹ ਦੇ ਅੰਦਰ ਹੀ ਸੰਸਕਾਰ ਕਰਤਾ। ਅਦਾਲਤ ਵੀ ਜੇਲ੍ਹ ਦੇ ਅੰਦਰ ਹੀ ਚੱਲਦੀ ਸੀ? ਨਾ, ਇਹ ਬਾਹਰ ਸੀ। ਅਤੇ ਜਦੋਂ ਮੈਂ ਥੋੜ੍ਹਾ ਪਿੱਛੇ ਲੈ ਕੇ ਚੱਲਿਆ, ਇੱਕ ਸਵਾਲ ਰਹਿੰਦਾ ਸੀ, ਜਦੋਂ ਅਦਾਲਤ ਚੱਲਦੀ ਸੀ, ਅਦਾਲਤ ਦੇ ਵਿੱਚ ਭਾਈ ਬੇਅੰਤ, ਭਾਈ ਸਤਵੰਤ ਸਿੰਘ, ਭਾਈ ਕੇਅਰ ਸਿੰਘ ਲੈ ਕੇ ਆਇਆ ਕਰਦੇ ਸਨ? ਉਹ ਟ੍ਰਾਇਲ ਦੇ ਵਿੱਚ, ਟ੍ਰਾਇਲ ਦੇ ਵਿੱਚ ਤਾਂ ਅਦਾਲਤ ਹੀ ਜੇਲ੍ਹ ਦੇ ਵਿੱਚ ਲੱਗਦੀ ਸੀ। ਹਾਂਜੀ, ਉੱਥੇ ਉਹ ਸਾਰਾ ਸਾਲ ਸਾਡੇ ਨਾਲ ਰਹੇ ਜੀ, ਸਾਡੇ ਨਾਲ ਹੀ ਰਹੇ, ਕੇਸ ਅੰਦਰ ਹੀ ਚੱਲਦਾ ਰਿਹਾ, ਕੇਸ ਅੰਦਰ ਹੀ ਚੱਲਦਾ ਰਿਹਾ ਜੀ, ਜੱਜ ਵੀ ਜਾਂਦਾ ਸੀ, ਵਕੀਲ ਵੀ ਜਾਂਦਾ ਸੀ, ਅੰਦਰ ਹੀ ਅਦਾਲਤ ਲੱਗੀ ਸੀ, ਉੱਥੇ ਕਰਦੇ ਸੀ। ਜਦੋਂ ਉਹਨਾਂ ਨੇ ਅਦਾਲਤ ਦੀ, ਸੁਪਰੀਮ ਕੋਰਟ ਦੀ ਉਸ ਗੱਲ ਨੂੰ ਨਾ ਮੰਨਦਿਆਂ ਭਾਈ ਸਤਵੰਤ ਸਿੰਘ ਅਤੇ ਭਾਈ ਕੇਅਰ ਸਿੰਘ ਨੂੰ ਅੰਦਰ ਹੀ ਸੰਸਕਾਰ ਕਰ ਦਿੱਤਾ, ਫਿਰ ਕੀ ਹੋਇਆ? ਅਸੀਂ ਸਾਨੂੰ ਨਹੀਂ ਸੀ ਪਤਾ ਲੱਗਾ ਕਿ ਸੰਸਕਾਰ ਹੋ ਗਿਆ, ਜਦੋਂ ਪੇਸ਼ੀ ਆਈ ਅਤੇ ਅਸੀਂ ਕਿਹਾ ਜੀ ਸਾਨੂੰ ਦਿਓ, ਤੁਸੀਂ ਔਡਰ ਕੀਤਾ ਸੀ ਕਿ ਉੱਥੇ ਉੱਥੇ ਰਹੇਗਾ ਅਤੇ ਹੁਣ ਤਾਂ ਬੋਡੀ ਸਾਨੂੰ ਦਿਓ, ਉਹਨਾਂ ਨੇ ਕਹਿਤਾ ਕਿ ਜੇ ਅਸੀਂ ਸੰਸਕਾਰ ਕਰਤਾ, ਮੈਂ ਕਿਹਾ ਜੀ ਤਾਂ ਕੰਟੈਂਪਟ ਹੋ ਗਈ ਕੋਰਟ ਦੀ, ਤੁਹਾਡੀ ਤੁਹਾਡਾ ਕੋਈ ਵਜੂਦ ਹੀ ਕੋਈ ਨਹੀਂ, ਜਸਟਿਸ ਪਾਠਕ ਸੀ ਚੀਫ ਜਸਟਿਸ, ਅਤੇ ਜਸਟਿਸ ਪਾਠਕ ਅਤੇ ਜਸਟਿਸ ਵੈਂਕਟ ਚਲਈਆ, ਦੋ ਜਣੇ ਵੈਂਕਟ ਚਲਈਆ ਤਾਂ ਬਿਲਕੁਲ ਹੀ ਸਿਰ ਸੁੱਟ ਕੇ ਰਸਤਾ ਕਰਕੇ ਬਹਿ ਗਿਆ, ਕਹਿੰਦਾ ਵਟ ਇਜ਼ ਦਿਸ ਗੋਇੰਗ ਔਨ, ਇਸ ਕਰਕੇ ਬਹਿ ਗਿਆ। ਜਸਟਿਸ ਪਾਠਕ ਨੇ ਦੋ ਕੁਰੀ ਕਿਹਾ, ਕਹਿੰਦਾ ਤੁਹਾਡਾ ਮਤਲਬ ਕੀ ਹੈ ਉਹਦਾ ਕਰਨ ਦਾ ਜਦੋਂ ਅਸੀਂ ਔਡਰ ਕੀਤਾ ਹੋਇਆ? ਕਹਿੰਦਾ ਜੀ ਉਹ ਤਾਂ ਹੋ ਗਿਆ ਜੀ, ਜੋ ਹੋਣਾ ਸੀ ਉਹਦੇ, ਅਤੇ ਮੈਂ ਇਮੀਜੀਏਟਲੀ ਕਹਿਤਾ, ਮੈਂ ਕਿਹਾ ਚਲੋ ਉਹ ਹੋ ਗਿਆ ਨਾ, ਅਸਤੀਆਂ ਦੇ ਦਿਓ ਸਾਨੂੰ। ਉੱਥੇ ਲੜ ਪਏ, ਨਹੀਂ ਨਹੀਂ ਅਸੀਂ ਕੁਛ ਨਹੀਂ ਦੇਣਾ,
ਅਸੀਂ ਅਸਤੀ ਅਸਤੀ ਦੇਵਾਂਗੇ, ਪੰਜਾਬ 'ਚ ਲੈ ਜਾਣਗੇ, ਉਹ ਬਵਾਲ ਸ਼ੁਰੂ ਹੋ ਜਾਏਗਾ, ਇਹ ਕਰਨਗੇ, ਉਹ ਕਰਨਗੇ, ਇਹਨਾਂ। ਮੈਂ ਕਿਹਾ ਜੀ, ਅਸਤੀਆਂ ਤਾਂ ਅਸਤੀਆਂ ਤਾਂ ਦਿਓ ਗਈ ਸਾਨੂੰ, ਅਸੀਂ ਉਹਨੂੰ ਜਲ ਪ੍ਰਵਾਹ ਕਰਨਾ ਹੈ, ਅਸੀਂ ਕੀਰਤਪੁਰ ਸਾਹਿਬ ਲੈ ਕੇ ਜਾਣਾ। ਉਹ ਕਹਿੰਦੇ ਜੀ ਪੰਜਾਬ 'ਚ ਨਹੀਂ ਜਾਣਾ। ਲਓ ਜੀ, ਇਹਦੇ 'ਚ ਸਿੰਘ ਫਸ ਗਏ ਸਾਡੇ। ਪਰ ਚਲੋ, ਕਿਉਂਕਿ ਦੇਹ ਤਾਂ ਰਹੀ ਨਹੀਂ, ਰਾਖ ਹੀ ਸੀਗੀ ਅਤੇ ਅਸਤੇ ਅਸਤੀਆਂ ਸਨ ਉਹਨਾਂ ਨੇ ਜਿਹੜੀ ਰੱਖੀਆਂ ਹੋਈਆਂ। ਅਤੇ ਉਹਦੇ 'ਤੇ ਅਸੀਂ ਹਫ਼ਤਾ ਕੁ ਭਰ ਸਾਡੀ ਬਹਿਸ ਹੀ ਉਹਦੇ 'ਤੇ ਹੁੰਦੀ ਰਹੀ, ਕਿ ਸਾਡੀ ਚੀਜ਼ ਹੈ, ਸਰਕਾਰ ਕਹੇ ਸਾਡੀ ਹੈ। ਮੈਂ ਕਿਹਾ ਹੁੰਦੀ ਜਦੋਂ ਬੰਦਾ ਹੀ ਨਹੀਂ, ਜਦੋਂ ਬੰਦਾ ਮਰ ਗਿਆ ਤਾਂ ਤੁਹਾਡਾ ਕਿਸ ਤਰ੍ਹਾਂ ਹੋ ਸਕਦਾ? ਉਹ ਤਾਂ ਫਿਰ ਸਾਡਾ ਵਾਪਸ ਦਿਓ ਨਾ, ਪਰਿਵਾਰ ਦੀ ਮਾਨ, ਪਰਿਵਾਰ ਦੇ ਉਹ ਸਾਡੀ ਮਾਲਕੀਅਤ ਹੈ, ਸਾਡੀ ਚੀਜ਼ ਹੈ ਹੁਣ। ਅਤੇ ਅਲਟੀਮੇਟਲੀ ਫੈਸਲਾ ਇਹ ਹੋਇਆ ਜੀ ਕਿ ਅਸਤੀਆਂ ਤਰਲੋਕ ਸਿੰਘ ਅਤੇ ਉਹਦਾ ਪਰਿਵਾਰ ਦੇ ਸ਼ਾਇਦ ਮਾਤਾ ਜੀ ਜਾਣ ਜਾਂ ਨਾ ਜਾਣ, ਇਹਨਾਂ ਦੇ ਜੋ ਵੀ ਇਹਨਾਂ ਦਾ ਆਪਣਾ ਉਹ ਹੈ, ਉਹ ਤਰਲੋਕ ਸਿੰਘ ਨੂੰ ਲਿਆ ਜਾ, ਤੁਸੀਂ ਚਲੇ ਜਾਓ ਇੱਥੇ ਹਰ ਕੀ ਜਿਹੜੀ ਪੌੜੀ ਹੈ, ਹਰਿਦੁਆਰ ਚਲੇ ਜਾਓ। ਅਤੇ ਮੈਂ ਬਾਹਰ ਗਿਆ ਅਤੇ ਤਰਲੋਕ ਸਿੰਘ ਜੀ ਨੇ ਪੁੱਛਿਆ, ਮੈਂ ਕਿਹਾ ਯਾਰ ਗੱਲ ਇਸ ਤਰ੍ਹਾਂ ਹੈ, ਤਰਲੋਕ ਸਿੰਘ ਜੀ ਬਣਦੀ ਨਹੀਂ ਪਈ ਗੱਲ, ਕੀਰਤਪੁਰ ਤਾਪ ਤਾਂ ਉਹ ਨਹੀਂ ਜਾਣ ਦਿੰਦੇ। ਅਤੇ ਇੰਨਾ ਚਲੋ ਇੰਨਾ ਹੈ ਕਿ ਅਸਤੀਆਂ ਤਾਂ ਸਾਨੂੰ ਦੇ ਦੇਣਗੇ ਨਾ, ਅਤੇ ਹਰਿਦੁਆਰ ਵੀ ਕੋਈ ਮਾੜੀ ਜਗ੍ਹਾ ਤਾਂ ਕਿਉਂ ਨਹੀਂ ਆ, ਜੇ ਉੱਥੇ ਕਰ ਲਓ। ਉਹ ਮੰਨ ਗਿਆ। ਮੈਂ ਕੀ ਆ, ਮੈਂ ਲੱਗਦਾ, ਮੈਂ ਕਿਹਾ ਜੇ ਨਾ ਮੰਨਿਆ ਤਾਂ ਮੈਂ ਕੀ ਕਰਾਂਗਾ, ਇਹ ਵੀ ਅਤੇ ਕਿਤੇ ਔਡਰ ਹੀ ਨਾ ਗਲਤ ਹੋ ਜਾਏ। ਮੈਂ ਕਿਹਾ ਅਸੀਂ ਚਲੋ ਅਸਤੀਆਂ ਤਾਂ ਲਈਏ ਨਾ, ਆਪਣੇ ਹੱਥ 'ਚ ਫੜੀਏ ਨਾ ਪਹਿਲਾਂ। ਚਲੋ ਮੰਨ ਗਿਆ, ਗੱਲ ਬਣ ਜਾਂਦੇ ਸਨ ਕੋਈ ਐਸੀ, ਦੋਨੋਂ ਹੀ ਆ, ਸਤਵੰਤ ਸਿੰਘ ਵੀ ਮੇਰੀ ਗੱਲ ਮੰਨ ਜਾਂਦਾ ਸੀ ਜਦੋਂ ਮੈਂ ਉਹਨੂੰ ਕਹਿਣਾ ਯਾਰ ਇਹ ਨਾ ਕਰ, ਉਹ ਵੀ ਮੰਨ ਜਾਂਦਾ ਸੀ। ਤਰਲੋਕ ਸਿੰਘ ਵੀ ਸਿਆਣੇ ਸਿਆਣਾ ਬੰਦਾ, ਬਹੁਤ ਸਿਆਣਾ ਬੰਦਾ ਸੀ, ਬਹੁਤ ਸਿਆਣਾ, ਉਹ ਮੰਨ ਗਿਆ। ਇੱਕ ਬਹੁਤ ਚੰਗੀ ਕੋਆਪਰੇਸ਼ਨ ਸੀ, ਬੜੀ ਸੋਹਣੀ ਕੋਆਪਰੇਸ਼ਨ। ਮੈਂ ਜਦੋਂ ਕੇਸ ਖਤਮ ਹੋਇਆ ਤਾਂ ਮੈਂ ਫੀਲ ਕੀਤਾ ਵੈਕਿਊਮ, ਜਿਹਨੂੰ ਕਹਿੰਦੇ ਨਾ, ਵੈਕਿਊਮ ਜਿਹਾ ਹੋ ਗਿਆ, ਕੋਈ ਚੀਜ਼ ਮੇਰੇ ਅੰਦਰੋਂ ਚਲੇ ਗਈ ਹੈ। ਕਿਸ ਤਰ੍ਹਾਂ, ਮੈਂ ਤਾਂ ਪਰਿਵਾਰ ਜਿਹਾ ਹੀ ਲੱਗਦਾ ਸੀ, ਰੋਜ਼ ਮਿਲਣਾ, ਰੋਜ਼ ਜੱਫੀ ਪਾ ਲੈਣੀ, ਗੱਲ ਕਰ ਲੈਣੀ, ਅੰਦਰ ਵੀ ਉਹਦੇ ਨਾਲ ਵੀ ਜੱਫੀ ਪਾ ਲੈਣੀ, ਬਹਿ ਜਾਣਾ ਉਹਦੇ ਕੋਲ, ਬਹਿ ਜਾਣਾ। ਜੱਫੀ ਤੋਂ ਚੇਤੇ ਆਇਆ, ਮੈਂ ਪੁੱਛਣਾ ਚਾਹੁੰਦਾ ਸਾਂ, ਜਦੋਂ ਭਾਈ ਸਤਵੰਤ ਸਿੰਘ ਨੂੰ ਮਿਲੇ ਹੋ ਆਖਰੀ ਵਾਰ, ਉਦੋਂ ਜੱਫੀ ਪਾ ਸਕੇ ਕਿ ਦੂਰ ਸੀ? ਨਹੀਂ, ਮੇਰੀ ਆਮਦ ਸਾਹਮਣੇ ਬੈਠ ਕੇ ਮੈਂ ਜੱਫੀ ਪਾਈ ਆ। ਉਹਨੂੰ ਵਿੱਚ ਤਾਂ ਕਿੰਗਰੇ ਹੁੰਦੇ ਆ? ਨਹੀਂ ਨਹੀਂ, ਖੋਲ੍ਹ ਦਿੰਦੇ ਸਨ, ਵਕੀਲ ਸਾਡੇ ਵਾਸਤੇ ਖੋਲ੍ਹ ਦਿੱਤਾ ਸਰ। ਮੇਰਾ ਖਿਆਲ ਹੈ ਇਹਨਾਂ ਨੇ ਜੱਫੀ ਪਾਈ ਹੋਣੀ ਹੈ, ਲਾਸਟ ਮੁਲਾਕਾਤ ਇਹਨਾਂ ਨੇ ਕਰਨ ਦਿੱਤੀ ਹੈ। ਇਹ ਹਰਜਿੰਦਰ ਨੂੰ ਪਤਾ ਹੋਣਾ ਚਾਹੀਦਾ ਮੈਨੂੰ। ਤੁਸੀਂ ਜੱਫੀ ਪਾ ਕੇ ਮਿਲੇ? ਮੈਂ ਲਾਸਟ ਜੱਫੀ ਪਾ ਕੇ, ਅਤੇ ਮੈਂ ਉਹਨੂੰ ਫੜੀ ਰੱਖਿਆ, ਉਹਨੇ ਆਪਣੇ ਘੁੱਟ ਕੇ ਫੜਿਆ, ਹੈ ਤਗੜਾ ਸੀਗਾ, ਮੈਨੂੰ ਉਹਨੇ ਐਸਾ ਘੁੱਟਿਆ, ਮੈਂ ਕਿਹਾ ਯਾਰ ਇਹ ਤਾਂ ਮੈਨੂੰ ਹੀ ਰਗੜ ਦੇਗਾ ਇੱਥੇ। ਪਰ ਬੜੀ ਸੋਹਣੀ ਤਰ੍ਹਾਂ, ਬੜੀ ਪਿਆਰ ਨਾਲ ਮਿਲਿਆ, ਅਤੇ ਮੇਰੇ ਮੈਨੂੰ ਹੁਣ ਵੀ ਪੁਰਾਣੀ ਗੱਲ ਹੋ ਗਈ ਹੈ, ਅਤੇ ਮੇਰੇ ਵੀ ਸਰੀਰ ਵੀ ਬੁੱਢਾ ਬੁੱਢਾ ਹੋ ਗਿਆ, ਲੇਕਿਨ ਮੈਨੂੰ ਅਜੇ ਵੀ ਯਾਰ ਫੀਲਿੰਗ ਹੈ ਕਿ ਕਿਸ ਤਰ੍ਹਾਂ ਉਹਨੇ ਘੁੱਟਿਆ ਸੀ ਮੈਨੂੰ। ਹੈ ਸਹੀ ਮੇਰੀ ਫੀਲਿੰਗ ਕਿਤੇ ਨਾ ਕਿਤੇ ਹੈ, ਆਈ ਸਟਿਲ ਫੀਲ ਇਟ, ਆਈ ਫੀਲ ਇਮ ਅਰਾਊਂਡ। ਯਾ ਜੀ, ਸੋ ਇਸ ਦੇ ਨਾਲ ਫਿਰ ਅਸਥੀਆਂ ਜਲ ਪ੍ਰਵਾਹ ਕੀਤੀਆਂ? ਹਾਂਜੀ, ਫਿਰ ਅਸਥੀਆਂ ਜਲ ਪ੍ਰਵਾਹ ਹੋਈਆਂ, ਅਤੇ ਸਾਡਾ ਵੀ ਉਸ ਤੋਂ ਬਾਅਦ ਅਸੀਂ ਇੱਕ ਚੈਪਟਰ ਕਲੋਜ਼ ਹੋ ਗਿਆ ਜੀ। ਬਸ ਉਸ ਤੋਂ ਬਾਅਦ ਜਨਰਲ ਵੈਦਿਆਂ ਨੂੰ ਮਾਰਤਾ, ਉਹਦਾ ਚੈਪਟਰ ਸ਼ੁਰੂ ਹੋ ਗਿਆ, ਸੁੱਖਾ ਜਿੰਦਾ ਉਹਦਾ। ਉੱਥੇ ਸਿੰਘ ਫਸ ਗਏ। ਉਸ ਕੇਸ 'ਚ ਤੁਸੀਂ ਗਏ ਹੋ? ਉਹ ਤੁਹਾਡੇ ਕੋਲ ਸੀ? ਮੇਰੇ ਕੋਲ ਕੇਸ ਆਇਆ ਸੁਪਰੀਮ ਕੋਰਟ ਵਿੱਚ। ਅੱਛਾ ਜੀ। ਬੰਬੇ ਸੀਗਾ ਇਹ ਕੇਸ। ਫਿਰ ਉਸ ਤੋਂ ਬਾਅਦ ਇੱਕ ਹੋਰ ਮੁੰਡਾ ਸੁਨਾਮ ਤੋਂ, ਭਾਈ ਕਰਮਜੀਤ ਸਿੰਘ, ਵਾਹ ਵੀ ਵਾਹ, ਇਹਦਾ ਵੀ ਕੇਸ ਮੇਰੇ ਕੋਲ। ਫਿਰ ਉਹਦੀ ਗੱਲ ਹੋਰ ਸੀਗੀ, ਚਲੋ ਇੱਕ ਅੱਧੀ ਬੈਠ ਕੇ ਉਹਦੀ ਵੀ ਗੱਲ ਸੁਣਾ। ਆਪਾਂ ਗੱਲ ਨੂੰ ਆਖਰ ਵੱਲ ਵਧਾਈਏ। ਇਹ ਜਿਹੜੀ ਗੱਲਬਾਤ ਸਰਦਾਰ ਰੁਪਿੰਦਰ ਸਿੰਘ ਸੋਢੀ ਰਿਟਾਇਰਡ ਜੱਜ ਨਾਲ ਮੈਂ ਕਰ ਰਿਹਾ, ਇਹ ਭਾਈ ਸਤਵੰਤ ਸਿੰਘ ਦੀ ਸ਼ਹਾਦਤ ਤੱਕ ਆ, ਜਦੋਂ ਤੋਂ ਇਹਨਾਂ ਕੋਲ ਕੇਸ ਆਇਆ। ਕਿਵੇਂ ਪਹਿਲੇ ਦਿਨ ਬਾਪੂ ਤਰਲੋਕ ਸਿੰਘ ਇਹਨਾਂ ਦੇ ਚੈਂਬਰ ਦੇ ਵਿੱਚ
ਵਕਾਲਤ ਲਈ ਇਹਨਾਂ ਕੋਲ ਪਹੁੰਚ ਕਰਦੇ ਆ। ਅਤੇ ਫਿਰ ਉਹ ਆਖਰੀ ਸਮਾਂ ਜਦੋਂ ਇਹ ਭਾਈ ਸਤਵੰਤ ਸਿੰਘ ਨੂੰ ਆਖਰੀ ਗਲਵੱਖੜੀ ਜਦੋਂ ਸ਼ਹਾਦਤ ਵੱਲ ਵੱਧ ਰਹੇ ਸਨ ਉਹ ਗਲਵੱਖੜੀ ਇਹਨਾਂ ਪਾਈ। ਸੋਢੀ ਸਾਹਿਬ ਗੱਲ ਕਰਦੇ ਕਰਦੇ ਇੱਕ ਬਹੁਤ ਪ੍ਰੇਮ ਦੇ ਵਿੱਚ ਭਾਵਕ ਵੀ ਹੋਏ, ਕਿਉਂਕਿ ਇਹ ਪਲ ਜਿਹੜੇ ਆ ਸਦਾ ਯਾਦ ਰੱਖਣ ਵਾਲੇ ਹੁੰਦੇ ਆ। ਉਹਨਾਂ ਨੇ ਕਿਹਾ ਕਿ ਭਾਈ ਸਤਵੰਤ ਸਿੰਘ ਨੇ ਕਿਹਾ ਕਿ ਜਦੋਂ ਜਦੋਂ ਵੀ ਅਕਾਲ ਤਖਤ ਸਾਹਿਬ 'ਤੇ ਕੋਈ ਚੜ੍ਹ ਕੇ ਆਊ ਤਾਂ ਅਕਾਲ ਪੁਰਖ ਮੇਰੇ 'ਤੇ ਮਿਹਰ ਕਰੀ, ਮੈਂ ਉਦੋਂ ਉਦੋਂ ਹੀ ਜਨਮ ਲਵਾਂ ਅਤੇ ਦੋਸ਼ੀਆਂ ਨੂੰ ਆਪਣੇ ਹੱਥੀਂ ਸਜ਼ਾ ਦੇਵਾਂ। ਸੋ ਇਹ ਜਿਹੜੇ ਸ਼ਹੀਦ ਦੇ ਬੋਲ ਨੇ ਇਹ ਅਮਰ ਨੇ, ਇਹ ਸਦਾ ਰਹਿਣੇ ਆ, ਇਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ। ਬੇਸ਼ੱਕ ਅਦਾਲਤ ਦੇ ਵਿੱਚ ਮੌਕੇ ਦੇ ਪ੍ਰਬੰਧ ਨੇ ਸ਼ਹੀਦਾਂ ਦੀਆਂ ਦੇਹਾਂ ਨਾ ਭਾਈ ਜਿੰਦੇ ਸੁੱਖੇ ਦੀ ਜਾਂ ਭਾਈ ਸਤਵੰਤ ਸਿੰਘ ਖੇਰ ਸਿੰਘ ਦੀ ਜਾਂ ਪੰਜਾਬ ਦੇ ਵਿੱਚ ਵੀ ਉੱਦਾਂ ਜਿਹੜੇ ਚੁੱਕ ਚੁੱਕ ਕੇ ਨੌਜਵਾਨ ਖਪਾਏ ਆ ਉਹਨਾਂ ਦੇ ਹਜ਼ਾਰਾਂ ਸਿੱਖਾਂ ਦੀਆਂ ਦੇਹਾਂ ਨਹੀਂ ਦਿੱਤੀਆਂ। ਸੋ ਇੱਕ ਮਲਾਲ ਰਹਿੰਦਾ ਕਿ ਪਰਿਵਾਰ ਜਿਹੜੇ ਆ ਆਖਰੀ ਦਰਸ਼ਨ ਆਪਣੇ ਜੀ ਦੇ ਨਹੀਂ ਕਰ ਸਕੇ। ਸੋ ਇਹ ਜਿਹੜੀ ਗੱਲਬਾਤ ਕੀਤੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਥੱਲੇ ਆਪਣੀਆਂ ਟਿੱਪਣੀਆਂ ਜ਼ਰੂਰ ਦਿਓ। ਸ਼ਹੀਦਾਂ ਨੂੰ ਸਾਡੇ ਦੋ ਸਿੱਖਾਂ ਵੱਲੋਂ ਯਾਦ ਕਰਨਾ ਤੁਹਾਨੂੰ ਕਿਵੇਂ ਲੱਗਾ? ਇਸ ਵੱਡੇ ਇਤਿਹਾਸ ਦੇ ਅੰਗ ਨੂੰ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਸਾਨੂੰ ਉਡੀਕ ਰਹੂਗੀ। ਸੋ ਇਹ ਪ੍ਰਾਈਮ ਟਾਈਮਸ ਦੇ ਰਾਹੀਂ ਤੁਸੀਂ ਇਹ ਸਾਰਾ ਕੁਝ ਵੇਖ ਰਹੇ ਹੋ। ਆਖਿਰ 'ਤੇ ਸਰਦਾਰ ਸਾਹਿਬ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਕਹੋ। ਯਾਦਾਸ਼ਤ ਨਹੀਂ ਹੈ ਜੀ, ਮੈਂ ਤਾਂ ਦੱਸ ਚੁੱਕਿਆ, ਪਰ ਰਹਿ ਤਾਂ ਗੱਲ ਇਸ ਤਰ੍ਹਾਂ ਹੈ ਜੀ ਕਿ ਜੋ ਦੇਖਿਆ ਅਤੇ ਜੋ ਮਹਿਸੂਸ ਕੀਤਾ ਉਹ ਤਾਂ ਅਲਫਾਸ ਨਹੀਂ ਨੇ, ਇੰਨੇ ਬਿਆਨ ਹੀ ਨਹੀਂ ਕਰ ਸਕਦੇ, ਉਹ ਤਾਂ ਫੀਲਿੰਗਸ ਨੇ। ਫੀਲਿੰਗਸ ਵਿੱਚ ਮੈਂ ਕੀ ਦੱਸਾਂ ਅਤੇ ਕੀ ਰਹਿ ਗਿਆ ਅਤੇ ਕੀ ਹੈ, ਅਤੇ ਤਾਂ ਇਹਨਾਂ ਜ਼ਰੂਰ ਦੱਸਿਆ ਕਿ ਜਦੋਂ ਗਿਆ ਅਤੇ ਜਦੋਂ ਕੇਸ ਖਤਮ ਹੋਇਆ ਇਹ ਵੈਕਿਊਮ ਜਿਸ ਨਾ ਢਿੱਡ 'ਚੋਂ ਕੋਈ ਚੀਜ਼ ਕੱਢੀ ਗਈ ਹੈ, ਮੈਨੂੰ ਤਾਂ ਇਸ ਤਰ੍ਹਾਂ ਦੀ ਫੀਲਿੰਗ ਅੰਦਰਾਂ ਤੋਂ ਹੀ ਗਈਆਂ ਬਸ ਉਸ ਵੇਲੇ ਲੱਗਾ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਿਆ ਨਾ ਕਿ ਹੌਲੀ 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 ਭਰ ਗਿਆ ਸਾਰਾ, ਮਨੁੱਖੀ ਮਾਨਿਆ ਕਿਸੇ ਹੋਰ ਪਾਸੇ ਹੋਰ ਚੱਲ ਪਿਆ, ਕਿਤੇ ਹੋਰ ਚੱਲ ਪਿਆ। ਪਰ ਹਾਂ, ਮੈਂ ਤਰਲੋਕ ਸਿੰਘ ਜੀ ਨੂੰ ਹੋਰ ਮੈਂ ਮਿਲਣਾ ਚਾਹੁੰਦਾ ਸੀ, ਇੱਕ ਦੋ ਵਾਰੀ ਮਿਲੇ ਵੀ ਹਾਂ ਅਸੀਂ। ਫਿਰ ਉਹਨਾਂ ਦੀ ਇਹਦੀ ਬਰਸੀ 'ਤੇ ਵਿੱਚ ਮੈਨੂੰ ਬੁਲਾਉਂਦੇ ਹੁੰਦੇ ਸਨ, ਇੱਜ਼ਤ ਬੜੀ ਕੀਤੀ ਉਹਨਾਂ ਨੇ ਮੇਰੀ, ਬਹੁਤ ਇੱਜ਼ਤ ਕੀਤੀ, ਹਰ ਵਾਰੀ ਬੁਲਾਉਣਾ, ਮੈਂ ਨਹੀਂ ਜਾ ਸਕਿਆ, ਨਹੀਂ ਤਾਂ ਜਾਣਾ ਚਾਹੀਦਾ ਸੀਗਾ। ਹਾਂ, ਉਹ ਮੈਨੂੰ ਯਾਦ ਆਇਆ ਇੱਕ ਚੀਜ਼ ਹੋਰ, ਵਿੱਚ ਬੈਠਾ ਇਹਦਾ ਵਿਆਹ ਹੋਣਾ ਸੀ ਜੀ, ਇੱਕ ਬੀਬੀ ਸੁਰਿੰਦਰ ਕੌਰ, ਤੁਸੀਂ ਮੈਨੂੰ ਵੀ ਖਿਆਲ ਨਹੀਂ ਰਿਹਾ। ਹਾਂ, ਇਹਦੇ ਵਿੱਚ ਬੀਬੀ ਸੁਰਿੰਦਰ ਕੌਰ ਨੇ ਕਿਹਾ, ਮੇਰੇ ਖਿਆਲ ਮੇਰੇ ਇਹਨਾਂ ਨਾਲ ਹੀ ਆਏ ਸਨ ਤਰਲੋਕ ਸਿੰਘ ਜੀ ਨਾਲ, ਕਹਿੰਦੇ ਜੀ ਮੇਰਾ ਵਿਆਹ ਕਰਾ ਦਿਓ, ਵਿਆਹ ਕਰਾਉਣਾ। ਮੈਂ ਦਰਖਾਸਤ ਪਾਈ ਕਿ ਜੀ ਉਹਨਾਂ ਦੇ ਮੰਗੇਤਰ ਨੇ, ਹਾਂ ਮੰਗੇਤਰ ਨੇ, ਵਿਆਹ ਰਸਮ ਪੂਰੀ ਕਰਾਉਣ ਦਿਓ। ਅਤੇ ਮੈਂ ਵੈਸੇ ਸੁਰਿੰਦਰ ਕੌਰ ਜੀ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਪਤਾ ਕਿ ਇਹਨੇ ਆਉਣਾ ਨਹੀਂ ਹੈ ਬਾਹਰ? ਕਹਿੰਦੇ ਜੀ ਮੈਨੂੰ ਪਤਾ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਹੈ ਤੂੰ ਵੀ ਛੋਟੀ ਜਿਹੀ ਸੀ, ਮੈਂ ਕਿਹਾ ਬੇਟਾ ਵਾਕਈ ਤੂੰ ਦੇਖ ਲਿਆ ਕਿੱਡਾ ਬਹੁਤ ਵੱਡਾ ਕਦਮ ਹੈ, ਬਹੁਤ ਵੱਡੀ ਚੀਜ਼। ਅਤੇ ਉਹਨੇ ਤਰਲੋਕ ਸਿੰਘ ਉਹ ਜੀ, ਮੈਂ ਵੀ ਇਹਨੂੰ ਕਹਿੰਦਾ ਪਿਆ ਕਿ ਵਿਆਹ ਵਿਊ ਤਾਂ ਤੂੰ ਹੁਣ ਛੱਡ ਪਰੇ, ਇਹ ਪਰ ਮੰਦੀ ਨਹੀਂ ਪਈ ਤਾਂ ਮੈਂ ਤੁਹਾਡੇ ਕੋਲ ਲੈ ਕੇ ਆ ਗਿਆ। ਅਸੀਂ ਕੀਤਾ ਜੀ, ਸਾਨੂੰ ਅਦਾਲਤ ਨੇ ਨਹੀਂ ਦਿੱਤੀ ਆਜ਼ਾਦ। ਮੇਰਾ ਖਿਆਲ ਹੈ ਇਹਨਾਂ ਨੇ ਜਾ ਕੇ ਫਿਰ ਪਿੰਡ ਵਿੱਚ ਮੈਨੂੰ ਤਰਲੋਕ ਸਿੰਘ ਜੀ ਨੇ ਦੱਸਿਆ ਸੀ ਕਿ ਜੀ ਵਿਆਹ ਤਾਂ ਉਹਦੀ ਫੋਟੋ ਨਾਲ ਜਾਂ ਕਿਸੇ ਇਸ ਤਰ੍ਹਾਂ ਰੱਖ ਕੇ ਵਿਆਹ ਤਾਂ ਇਹਨਾਂ ਨੇ ਕਰ ਹੀ ਲਿਆ, ਜਾਂ ਵਿਆਹ ਮੰਨ ਗਈ ਇੱਕ ਵਾਰੀ ਕਿ ਮੇਰਾ ਘਰ ਵਾਲਾ ਹੈ ਅਤੇ ਹੋਰ ਵਿਆਹ ਵਿੱਚ ਹੁੰਦਾ ਕੀ ਹੈ। ਇਹੀ ਤਾਂ ਹੈ, ਉਹ ਸਾਰੀ ਉਮਰ ਉਸ ਉਹਦੇ ਵਿੱਚ ਹੀ ਰਹਿ, ਅੰਤਿਮ ਸਾਂਸ ਤੱਕ ਮੇਰਾ ਖਿਆਲ ਹੈ ਉਹ ਜੀ ਇਹਦੀ ਵੋਟੀ ਆਪਣੇ ਆਪ ਨੂੰ ਮੰਨ ਕੇ ਚੱਲੀ ਰਹੀ ਹੈ। ਉਹਦੀ ਵੀ ਕੁਰਬਾਨੀ ਦੇਖੋ, ਮੈਂ ਉਹਨੂੰ ਵੀ ਮੈਂ ਤਾਂ ਕਹਿੰਦਾ ਇਹ ਪਰਿਵਾਰ ਹੀ ਕੋਈ ਖਾਸ ਹੀ ਕਿਸਮ ਦਾ ਪਰਿਵਾਰ ਸੀ, ਇਹ ਇੱਕ ਨਾਲ ਇੱਕ ਵੱਧ ਕੇ ਅੱਗੇ ਕੁਰਬਾਨੀਆਂ ਦੇਣ ਨੂੰ ਤਿਆਰ ਸਨ। ਹੋਰ ਤਰਲੋਕ ਸਿੰਘ ਮਜਾਲ ਕੇ ਕਿਸੇ ਚੀਜ਼ ਕੋਲੋਂ ਡਰ ਜਾਏ, ਇਹ ਤਾਂ ਪਰਵਾਹ ਨਹੀਂ ਸੀ ਕਰਦਾ ਕਿਸੇ ਚੀਜ਼ ਦੀ।
ਜਿੱਥੇ ਮਰਜ਼ੀ ਨਾਰੇ ਲਵਾ ਲਓ, ਜਿੱਥੇ ਮਰਜ਼ੀ ਖੜਾ ਹੋ ਜਾਂਦਾ ਸੀਗਾ। ਇਹ ਵੀ ਦਮ ਰੱਖਦਾ ਸੀ ਇਸ ਤਰ੍ਹਾਂ ਹੀ। ਸੁਰਿੰਦਰ ਕੌਰ, ਮੈਂ ਤਾਂ ਹੈਰਾਨ ਹਾਂ, ਸਾਰੀ ਸਾਰੀ ਉਮਰ ਵਿਚਾਰੀ ਨੇ, ਆਪਣੀ ਸਾਰੀ ਉਮਰ ਹੀ ਹੈ ਖਤਮ ਕੁਰਬਾਨ ਕਰਤੀ। ਇਸ ਇਹ ਵੀ ਇਸ ਤੋਂ ਵੱਡੀ ਕੁਰਬਾਨੀ ਹੁੰਦੀ ਕੀ ਇਹਦੇ ਜਿੱਕੇ ਜਾਨ ਹੀ ਦੇਤੀ, ਜਿੰਦਾ ਜੀ ਜਾਨ ਦੇਤੀ ਆਪਣੀ। ਆਈ ਹੈਵ ਗ੍ਰੇਟ ਗ੍ਰੇਟ ਐਡਮਰੇਸ਼ਨ ਜੀ ਫੋਰ ਦਿਸ ਗਰਲ, ਫੋਰ ਦਿਸ ਲੇਡੀ, ਦ ਫਾਦਰ। ਮਾਂ ਵਿਚਾਰੀ ਜਿੰਨੀ ਵਾਰੀ ਦੇਖੋ ਉਹਨੇ ਕੱਪੜਾ ਹੀ ਨਹੀਂ ਮੂੰਹ 'ਚੋਂ ਚੁੱਕਿਆ, ਜੇ ਰੋਂਦੀ ਸੀ ਤਾਂ ਅੰਦਰ ਹੀ ਰੋਂਦੀ ਸੀ। ਬਸ ਉਹੀ ਮੈਂ ਬਹੁਤ ਬੁਰਾ ਲੱਗਦਾ ਸੀ। ਚਲੋ ਜੀ, ਖਤਮ ਹੋਇਆ। ਸੋ ਇਹ ਗੱਲਬਾਤ ਆਪਾਂ ਸ਼ਹੀਦ ਭਾਈ ਸਤਵੰਤ ਸਿੰਘ ਹੋਣਾ ਬਾਰੇ ਕੀਤੀ, ਕੁਝ ਜ਼ਿਕਰ ਸ਼ਹੀਦ ਭਾਈ ਕੇਅਰ ਸਿੰਘ ਹੋਣਾ ਦਾ ਵੀ ਗੱਲਬਾਤ 'ਚ ਆਇਆ। ਬਾਪੂ ਤਰਲੋਕ ਸਿੰਘ ਅਗਵਾਨ ਜਿਹੜੇ ਇਸ ਦੁਨੀਆਂ 'ਚ ਨਹੀਂ ਗਏ, ਬੀਬੀ ਸੁਰਿੰਦਰ ਕੌਰ ਅਗਵਾਨ, ਉਹ ਵੀ ਸੱਚਖੰਡ ਜਾ ਬਰਾਜੇ। ਸੋ ਇਹ ਗੱਲਬਾਤ ਤਕਰੀਬਨ ਇਹਨਾਂ ਸਾਰੇ ਹੀ ਸਿੱਖ ਯੋਧੇ ਅਤੇ ਕੁਰਬਾਨੀ ਕਰਨ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ ਅਤੇ ਅਣਗਿਣਤ ਕੌਮ ਦੇ ਸ਼ਹੀਦਾਂ ਨੂੰ ਅਸੀਂ ਸਮਰਪਿਤ ਕਰਦੇ ਹਾਂ। ਸੋ ਪ੍ਰਾਈਮ ਟਾਈਮਸ ਵੱਲੋਂ ਪਪਲਪ੍ਰੀਤ ਸਿੰਘ, ਆਖਿਰ ਦੇ ਵਿੱਚ ਫਤਿਹ ਗਜਾਉਂਦਾ, ਸੋਡੀ ਸਾਹਿਬ ਫਤਿਹ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।